ਤਰਤ ਸੋਨੇ ਦੀ ਪਰਬਤ ਹੈ ਹੀਰਿਆਂ ਦਾ ਦੇਸ਼ ਤਾਂ ਹੀ ਦਲਗੀਰ ਨਹੀਂ ਹੋਣ ਦੇਣਾ। ਤਰਤ ਸੋਨੇ ਦੀ ਪਰਬਤ ਹੈ ਹੀਰਿਆਂ ਦਾ ਦੇਸ਼ ਤਾਂ ਹੀ ਦਲਗੀਰ ਨਹੀਂ ਹੋਣ ਦੇਣਾ। ਹਰ ਮਜ਼ਦੂਰ ਇਸ ਧਰਤੀ ਦਾ ਸ਼ਹਿਨਸ਼ਾਹ ਹੈ ਅਤੇ ਸਾਹ ਤਾਂ ਹੀ ਫਕੀਰ ਨਹੀਂ ਹੋਣ ਦੇਣਾ। ਜੋ ਮਾਲ ਸਾਡਾ ਲੈ ਜਾ ਕੇ ਛੂਕਦੇ ਨੇ, ਅੰਬ ਦਾ ਬੂਟਾ ਕਰੀਰ ਨਹੀਂ ਹੋਣ ਦੇਣਾ। ਆਪਣੀ ਜਾਨ ਕੁਰਬਾਨ ਤੱਕ ਕਰ ਦਿਆਂਗੇ, ਦਮਨ ਦੇਸ਼ ਦਾ ਲੀਰ ਨਹੀਂ ਹੋਣ ਦੇਣਾ, ਦਮਨ ਦੇਸ਼ ਦਾ ਲੀਰ ਨਹੀਂ ਹੋਣ ਦੇਣਾ। ਉਸਤਾਦ ਦਮਨ ਸਾਹਿਬ ਦੀਆਂ ਬਹੁਤ ਹੀ ਖੂਬਸੂਰਤ ਲਾਈਨਾਂ, ਇਹਨਾਂ ਦੇ ਨਾਲ ਮੈਂ ਹਾਜ਼ਰ ਹਾਂ ਜੀ ਜਗਤਾਰ ਸਿੰਘ ਜੱਗੀ। ਸਭ ਤੋਂ ਪਹਿਲਾਂ ਜਸ ਪੰਜਾਬੀ ਦੇਖਣ ਵਾਲੇ ਅਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਪਿਆਰੇ ਪਿਆਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਹਮੇਸ਼ਾ ਦੀ ਤਰ੍ਹਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ, ਸਲਾਮ, ਹੈਲੋ ਹੈ ਅਤੇ ਨਾਲ ਦੀ ਨਾਲ ਬਹੁਤ ਬਹੁਤ ਨਿੱਘਾ ਸਵਾਗਤ ਅੱਜ ਦੇ ਇਸ ਲਾਈਵ ਸ਼ੋਅ ਦੇ ਵਿੱਚ। ਲਾਈਵ ਸ਼ੋਅ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਜੀ। ਕਾਲਾਂ ਦਾ ਸਿਲਸਿਲਾ ਵੀ ਚੱਲੇਗਾ, ਨਾਲ ਨਾਲ ਵਿਸ਼ਾ ਵੀ ਲਵਾਂਗੇ ਅਤੇ ਨਾਲ ਦੀ ਨਾਲ ਤੁਹਾਡੇ ਸੁਨੇਹੇ ਜਿਹੜੇ ਹੈਗੇ ਆ, ਸੁਨੇਹੇ ਸੱਜਣਾਂ ਦੇ ਮੇਲ ਬਾਕਸ ਦੇ ਵਿੱਚ, ਉਹ ਵੀ ਲੈ ਕੇ ਆਵਾਂਗੇ। ਪਰ ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਗੱਲ ਕਰ ਲਈਏ। ਸਿੱਧੂ ਸਾਹਿਬ ਨੂੰ ਅਕਸਰ ਕਹਿੰਦੇ ਵੀ ਢੋਈ ਮਿਲ ਗਈ, ਢੋਈ ਤਾਂ ਹੁਣ ਮਿਲੀ ਕਿ ਨਹੀਂ ਮਿਲੀ, ਪਰ ਹਜੇ ਫਿਲਹਾਲ ਇਸ ਗੱਲ ਦੇ ਵਿੱਚ ਕਾਮਯਾਬ ਹੋ ਗਏ ਨੇ ਕਿ ਭਾਈ ਪ੍ਰਿੰਕਾ ਗਾਂਧੀ ਦੇ ਨਾਲ ਫੋਟੋ ਸ਼ੇਅਰ ਕਰਤੀ ਹੈ ਅਤੇ ਉਸ ਤੋਂ ਬਾਅਦ ਇਹ ਖਬਰ ਲੱਗੀ ਆ ਕਿ ਪ੍ਰਿੰਕਾ ਗਾਂਧੀ ਨਾਲ ਮਿਲਣ ਤੋਂ ਬਾਅਦ ਉਹ ਰਾਹੁਲ ਗਾਂਧੀ ਨੂੰ ਵੀ ਮਿਲਣ ਦਾ ਉਹਨਾਂ ਨੂੰ ਮੌਕਾ ਮਿਲ ਗਿਆ। ਤਾਂ ਹੋਇਆ ਹੋਇਆ ਕੀ ਆ, ਇਹਦਾ ਹਜੇ ਸਸਪੈਂਸ ਹੀ ਬਣਿਆ ਹੋਇਆ, ਇਹ ਹਜੇ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਇੰਨਾ ਮੇਰੇ ਖਿਆਲ ਜ਼ਰੂਰ ਆ ਜੀ, ਉਹਨੇ ਕਿਹਾ ਹੋਣਾ ਸਿੱਧੂ ਸਾਹਿਬ ਨੇ ਵੀ ਭਾਈ ਦੇਖੋ ਗੱਲ ਕਰਨੀ ਮੇਰੇ ਨਾਲ ਨਾ ਕਰੋ, ਬੇਸ਼ੱਕ ਹੁਣ ਜਦੋਂ ਕਰਨੀ ਹੋਈ ਫੇਕ ਕਰ ਲਿਓ, ਹੁਣ ਕਰਨੀ ਹੁਣ ਕਰ ਲਓ, ਗੱਲ ਜਦੋਂ ਕਰਨੀ ਹੋਈ ਕਰ ਲਿਓ, ਤਾਂ ਮੇਰੇ ਨਾਲ ਫੋਟੋ ਜ਼ਰੂਰ ਖਿਚਾ ਲਓ ਤਾਂ ਕਿ ਮੈਂ ਪਾ ਦੇਵਾਂ ਸੋਸ਼ਲ ਮੀਡੀਆ 'ਤੇ, ਤਾਂ ਲੋਕਾਂ ਨੂੰ ਇਹ ਲੱਗੇ ਵੀ ਭਾਈ ਮੇਰੀ ਬੇਇੱਜ਼ਤੀ ਜਿਹੜੀ ਆ ਉਹ ਨਹੀਂ ਹੋਈ, ਮੈਨੂੰ ਮਿਲਣ ਦਾ ਟਾਈਮ ਦੇ ਦਿੱਤਾ ਗਿਆ। ਚਲੋ ਖੈਰ, ਅਸੀਂ ਇਸੇ ਉਮੀਦ ਦੇ ਨਾਲ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਕਿ ਪੰਜਾਬ ਵਾਸਤੇ ਆਉਣ ਵਾਲਾ ਕੱਲ੍ਹ ਕੋਈ ਚੰਗਾ ਆਏਗਾ। ਮੈਂ ਤਾਂ ਇਹ ਸਮਝਦਾ ਵੀ ਜਿਹੜੀ ਪਾਰਟੀ ਵੀ ਸਭ ਤੋਂ ਯੰਗ ਮੁੱਖ ਮੰਤਰੀ ਦਾ ਚਿਹਰਾ ਕਰਦੀ ਹੈ ਅਨਾਊਂਸ, ਐਂ ਤਾਂ ਸੁਖਬੀਰ ਬਾਦਲ ਸਾਹਿਬ ਵੀ ਯੰਗ ਹੀ ਨੇ, ਐਸੀ ਗੱਲ ਨਹੀਂ। ਮੇਰਾ ਖਿਆਲ ਆ ਵੀ ਜਿਹੜਾ ਚੰਗਾ ਲੱਗਦਾ, ਜਿਹੜਾ ਲੱਗਦਾ ਵੀ ਤਾਂ ਪੰਜਾਬ ਦਾ ਭਲਾ ਕਰ ਸਕੂਗਾ, ਯੰਗ ਬੰਦਾ ਹੋਵੇ ਤਾਂ ਵਧੀਆ, ਉਹਨੂੰ ਮੁੱਖ ਮੰਤਰੀ ਵਾਸਤੇ ਵੋਟਾਂ ਪਾ ਦੇਣੀਆਂ ਚਾਹੀਦੀਆਂ, ਉਹਨਾਂ ਦੀ ਪਾਰਟੀ ਨੂੰ ਜਿਤਾ ਦੇਣਾ ਚਾਹੀਦਾ। ਜਿਹੜੀ ਵੀ ਪਾਰਟੀ ਨੂੰ ਜਿਤਾਉਣਾ ਹੈ, ਇਕੱਲਿਆਂ ਤੌਰ 'ਤੇ ਜਿਤਾਉਣਾ ਚਾਹੀਦਾ ਤਾਂ ਕਿ ਜਿਹੜਾ ਲੱਤ ਅੜਿੱਕਾ ਜਿਹੜਾ ਉਹ ਕਿਸੇ ਦਾ ਨਾ ਹੋਵੇ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਜੀ ਅੱਜ ਦੇ ਜਿਹੜੇ ਸਵਾਲ ਹੁੰਦੇ ਨੇ ਕੁਝ ਤੁਹਾਡੇ, ਉਹਨਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰੀਦੀ ਹੈ, ਕੁਝ ਥੋੜ੍ਹਾ ਬਹੁਤ ਚਿਹਰੇ 'ਤੇ ਸਮਾਈਲ ਲਿਆਉਣ ਦੀ ਕੋਸ਼ਿਸ਼ ਕਰੀਦੀ। ਇਹਨਾਂ ਦੇ ਵਿੱਚੋਂ ਕਈ ਵਾਰੀ ਕਾਮਯਾਬ ਹੋ ਜਾਈਦਾ ਅਤੇ ਕਈ ਵਾਰੀ ਨਹੀਂ ਵੀ ਹੋਈਦਾ, ਕੋਈ ਐਸੀ ਗੱਲ ਨਹੀਂ ਹੈ। ਪਹਿਲਾ ਸਵਾਲ ਹੈ ਜੀ ਹਰਬੰਸ ਕੌਰ ਜੀ ਟਰਲਕ ਤੋਂ, ਇਹ ਅੱਜ ਹੀ ਮਿਲੇ ਸੀ ਸਾਨੂੰ ਸਟੋਕਟਨ ਕਿਤੇ, ਉਦੋਂ ਇਹਨਾਂ ਨੇ ਜ਼ਿਕਰ ਕੀਤਾ ਸੀਗਾ ਵੀ ਤੁਸੀਂ ਭਾਈ ਮੇਰਾ ਸਵਾਲ ਉੱਥੇ ਜ਼ਰੂਰ ਪੁੱਛਿਓ ਆਪਣੇ ਪ੍ਰੋਗਰਾਮ ਦੇ ਵਿੱਚ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਜ਼ਰੂਰ ਪੁੱਛ ਲਾਂਗੇ ਜੀ। ਇਹ ਕਹਿੰਦੇ ਇਹ ਵੀ ਕੀ ਪੰਜਾਬ ਵਿੱਚ ਜਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੋਈ ਤਬਦੀਲੀ ਕੀਤੀ ਹੈ? ਦੇਖੋ ਜੀ, ਦਿੱਲੀ ਦੇ ਵਿੱਚ ਤਾਂ ਮੈਂ ਸੁਣਿਆ ਵਾਹਵਾ ਤਬਦੀਲੀ ਕੀਤੀ ਹੈ, ਕਿਹਾ ਇਹ ਜਾਂਦਾ ਹੈ। ਸਰਕਾਰੀ ਸਕੂਲ ਜਿਹੜੇ ਨੇ ਉਹ ਬਹੁਤ ਵਧੀਆ ਬਣਾ ਦਿੱਤੇ ਨੇ, ਲੋਕਾਂ ਨੂੰ ਕਾਫੀ ਸਹੂਲਤਾਂ ਨੇ, ਔਰ ਤਾਂ ਹੀ ਔਰ ਸੈਂਟਰ ਦੇ ਵਿੱਚ BJP ਸਰਕਾਰ ਹੁੰਦਿਆਂ ਹੋਏ ਤਾਂ ਹੀ ਲੋਕਾਂ ਨੇ ਉਹਨਾਂ ਨੂੰ 3 ਵਾਰੀ ਮੁੱਖ ਮੰਤਰੀ ਚੁਣ ਲਿਆ। ਇਹਦਾ ਮਤਲਬ ਵਾਕਿਆ ਹੀ ਉਹਨਾਂ ਨੇ ਕੋਈ ਨਾ ਕੰਮ ਕੀਤਾ, ਵਾਕਿਆ ਕੋਈ ਨਾ ਕੋਈ ਤਬਦੀਲੀ ਕੀਤੀ ਹੈ। ਰਹੀ ਗੱਲ ਪੰਜਾਬ ਦੀ, ਤਬਦੀਲੀ ਤਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵੀ ਕਾਫੀ ਕੀਤੀ ਹੈ। ਦੇਖੋ ਜੀ, ਪਹਿਲਾਂ ਸੁੱਚਾ ਸਿੰਘ ਸੋਢੇਪੁਰ ਤਬਦੀਲ ਕਰਤਾ, ਫਿਰ ਖਹਿਰਾ ਵੀ ਤਬਦੀਲ ਕਰਤਾ, ਫਿਰ ਇੱਦਾਂ ਹੌਲੀ ਹੌਲੀ ਕਈ ਤਬਦੀਲ ਕਰਤੇ, ਗਾਂਧੀ ਤਬਦੀਲ ਕਰਤਾ, ਖਾਲਸਾ ਤਬਦੀਲ ਕਰਤਾ। ਸੋ ਅਸੀਂ ਕਹਿ ਸਕਦੇ ਹਾਂ ਫਿਲਹਾਲ ਪਾਰਟੀ ਦੇ ਵਿੱਚ ਕਾਫੀ ਤਬਦੀਲੀ ਕੀਤੀ ਆ, ਅਤੇ ਪੰਜਾਬ ਦੇ ਵਿੱਚ ਤਬਦੀਲੀ ਕੀ ਕਰਦੇ, ਆਉਣ ਵਾਲੇ ਸਮੇਂ 'ਚ ਕੀ ਨਹੀਂ ਕਰਦੇ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਜੀ। ਪਹਿਲਾਂ ਲੋਕ ਦੱਸਣਗੇ ਅਤੇ ਫਿਰ ਸਮਾਂ ਦੱਸੇਗਾ, ਅਤੇ ਫਿਰ ਜਿਹੜੀ ਪਾਰਟੀ ਜਿੱਤੀ ਉਹ ਦੱਸੂਗੀ ਵੀ ਪਾ ਲਈਆਂ ਵੋਟਾਂ, ਹੁਣ ਲਿਓ ਸਵਾਦ ਫਿਰ ਕਿੱਦਾਂ ਲੈਂਦੇ ਹੋ, 5 ਸਾਲ ਦੇਖੀ ਜਾਓ ਬਣਦਾ ਕੀ ਹੈ। ਸੋ ਚਲੋ, ਅਗਲਾ ਸਵਾਲ ਜਿਹੜਾ ਦਵਿੰਦਰ ਸ਼ਰਮਾ ਮਿਲਵਾਕੀ ਤੋਂ, ਇਹ ਵੀ ਸਾਨੂੰ ਅਕਸਰ ਸਵਾਲ ਜਿਹੜੇ ਪੁੱਛਦੇ ਨੇ, ਜ਼ਿਆਦਾਤਰ ਉਹ ਲੋਕ ਹੁੰਦੇ ਨੇ ਸਾਡੇ ਉਹਦੇ 'ਚ ਜਾਂ ਮੈਸੇਜ ਕਰਦੇ ਨੇ ਜਿਹੜੇ ਤਕਰੀਬਨ ਜਾਣਦੇ ਹੁੰਦੇ ਜਾਂ ਜਿਹੜੇ ਸਾਨੂੰ ਕਿਤੇ ਨਾ ਕਿਤੇ ਮਿਲੇ ਹੁੰਦੇ ਆ। ਸੋ ਇਹ ਵੀ ਸਾਨੂੰ ਮਿਲੇ ਸੀ ਉੱਥੇ ਜਦੋਂ ਅਸੀਂ ਗਏ ਸੀਗੇ ਮਿਲਵਾਕੀ। ਇਹ ਕਹਿੰਦੇ ਜੀ, ਅੱਜ ਕੱਲ੍ਹ ਪੰਜਾਬ ਦੇ ਵਿੱਚ ਪੋਸਟਰ ਯੁੱਗ ਬਹੁਤ ਚੱਲ ਰਿਹਾ ਹੈ, ਕੀ ਪੋਸਟਰਾਂ ਦੇ ਨਾਲ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਿਆ ਜਾ ਸਕਦਾ ਹੈ? ਵਾਹ ਜੀ, ਇਹਦੇ ਬਾਰੇ ਤਾਂ ਕੁਛ ਨਹੀਂ ਕਹਿ ਸਕਦੇ ਜੀ। ਪਹੁੰਚਿਆ ਜਾ ਸਕਦਾ, ਲਿਖਿਆ ਪਹਿਲਾਂ ਪੋਸਟਰ ਆਇਆ ਸਾਰਾ ਪੰਜਾਬ ਕੈਪਟਨ ਦੇ ਨਾਲ, ਕੈਪਟਨ ਇੱਕ ਹੁੰਦਾ ਹੈ, ਫਿਰ ਪੋਸਟਰ ਆ ਗਿਆ ਜੀ ਸਾਰਾ ਪੰਜਾਬ ਸਿੱਧੂ ਦੇ ਨਾਲ, ਫਿਰ ਪੋਸਟਰ ਆ ਗਿਆ ਜੀ ਸਾਰਾ ਪੰਜਾਬ ਬਾਜਵੇ ਦੇ ਨਾਲ।
ਇਹ ਹਜੇ ਕਾਂਗਰਸ ਪਾਰਟੀ ਦੇ ਬੰਦੇ ਆ ਰਹੇ ਨੇ। ਪੋਸਟਰ ਜੰਗ ਜਿਹੜੀ ਸ਼ੁਰੂ ਹੋਈ ਹੈ ਬਾਕੀ ਪਾਰਟੀਆਂ ਦਾ ਹਜੇ ਸ਼ੁਰੂ ਨਹੀਂ ਹੋਇਆ। ਆਮ ਆਦਮੀ ਪਾਰਟੀ ਵਿੱਚ ਸ਼ੁਰੂ ਹੋਣ ਦੀ ਸੰਭਾਵਨਾ ਹੈਗੀ ਆ। ਆਉਣ ਵਾਲੇ ਦਿਨਾਂ 'ਚ ਜੇ ਕੋਈ ਸਿੱਧੂ ਆ ਗਿਆ ਜਾਂ ਕੋਈ ਹੋਰ ਗੱਲਬਾਤ ਹੋਈ ਫਿਰ ਹੋ ਸਕਦਾ ਪੋਸਟਰ ਲੱਗਣੇ ਸ਼ੁਰੂ ਹੋ ਜਾਣ ਕਿ ਆਮ ਸਾਰਾ ਪੰਜਾਬ ਭਗਵੰਤ ਮਾਨ ਦੇ ਨਾਲ, ਸਾਰਾ ਪੰਜਾਬ ਨਵਜੋਤ ਸਿੱਧੂ ਦੇ ਨਾਲ, ਜਾਂ ਫਿਰ ਸਾਰਾ ਪੰਜਾਬ ਕਿਸੇ ਹੋਰ ਦੇ ਨਾਲ। ਪਰ ਇਹ ਨਾ ਹੀ ਹੋਵੇ ਤਾਂ ਚੰਗੀ ਗੱਲ ਹੈ। ਪਰ ਪੋਸਟਰ ਜੰਗ ਆਪਾਂ ਨੂੰ ਪਤਾ ਹੀ ਹੈ, ਇੱਕ ਪੋਸਟਰ ਜੰਗ ਪੰਜਾਬ ਦੇ ਵਿੱਚ ਸ਼ੁਰੂ ਹੋਈ ਹੈ ਅਤੇ ਇੱਕ ਸੋਸ਼ਲ ਮੀਡੀਆ ਜੰਗ ਹੁੰਦੀ ਆ ਜਿਹੜੀ ਕਿ ਬਹੁਤ, ਦੋਨੋਂ ਹੀ ਬਹੁਤ ਖਤਰਨਾਕ ਨੇ। ਲੱਭਦਾ ਲਭਾਉਂਦਾ ਕਿਸੇ ਨੂੰ ਦੋਨਾਂ ਦੇ ਵਿੱਚੋਂ ਕੁਛ ਨਹੀਂ, ਪਰ ਕੌਣ ਕਿਹਦੇ ਨਾਲ ਹੈ ਕੌਣ ਨਹੀਂ ਹੈਗਾ ਇਹ ਹੁਣ ਲੱਗਦਾ ਵੀ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ, ਵੋਟਾਂ ਦੇ ਵਿੱਚ ਰਹਿ ਗਏ ਸਾਰੇ 5 ਮਹੀਨੇ ਅਤੇ 7 ਮਹੀਨੇ ਲਾ ਲਓ, 2 ਮਹੀਨੇ, 1 ਅੱਧਾ ਮਹੀਨਾ ਤਾਂ ਫਿਰ ਕੋਡ ਆਫ ਕੰਡਕਟ ਵੀ ਖਾ ਜਾਂਦਾ ਅਤੇ ਹੁਣ ਲੱਗ ਜੂ ਪਤਾ ਛੇਤੀ ਵੀ ਕੌਣ ਕਿਹਦੇ ਨਾਲ। ਲੋਕ ਵੀ ਦੱਸ ਦੇਣਗੇ, ਮੇਰੇ ਦੱਸਣ ਦੀ ਲੋੜ ਨਹੀਂ। ਪਰ ਆਮ ਲੋਕਾਂ ਦੀ ਗੱਲ ਕਰੀਏ, ਉਹਨਾਂ ਵਿਚਾਰਿਆਂ ਨੂੰ ਇਹਨਾਂ ਨਾਲ ਕੋਈ ਮਤਲਬ ਨਹੀਂ ਵੀ ਕੌਣ ਕਿਹਦੇ ਨਾਲ ਹੈ ਕੌਣ ਨਹੀਂ ਹੈ। ਅਤੇ ਉਹ ਪਿਛਲੀਆਂ ਵੋਟਾਂ ਦੀ ਗੱਲ ਹੈ, ਜਦੋਂ 2017 ਦੀਆਂ ਵੋਟਾਂ ਪੈ ਰਹੀਆਂ ਸੀ ਉਦੋਂ ਦੀ ਗੱਲ ਮੈਨੂੰ ਚੇਤੇ ਆ ਗਈ। ਸੱਚੀ ਗੱਲ ਹੈ, ਇੱਕ ਪੋਸਟਰ ਜੰਗ ਅਤੇ ਇੱਕ ਇਹ ਬੜਾ ਸ਼ੁਰੂ ਹੁੰਦਾ ਕੰਮ ਅਟਲ ਬਿਹਾਰੀ ਵਾਜਪਾਈ ਵੇਲੇ ਸ਼ੁਰੂ ਹੋਇਆ ਸੀ ਕਿ ਮੈਂ ਅਟਲ ਬਿਹਾਰੀ ਵਾਜਪਾਈ ਬੋਲ ਰਿਹਾ ਹਾਂ, ਆਪ ਦੇਸ਼ ਕੀ ਭਲਾਈ ਕੇ ਲੀਏ, ਬੀਜੇਪੀ ਭਾਰਤੀ ਜਨਤਾ ਪਾਰਟੀ ਤੁਣੇ। ਉਹ ਜਿੰਨੇ ਵੀ ਮੋਬਾਈਲ ਹੈਗੇ ਨੇ, ਖਾਸ ਤੌਰ 'ਤੇ BSNL ਦੇ ਸੀਗੇ ਉਦੋਂ, ਉਹਨਾਂ ਨੂੰ ਇਹ ਮੈਸੇਜ ਉਹਨਾਂ ਦੀ। ਹੁਣ ਤਾਂ ਚਲੋ ਆ ਸਾਰੇ ਜਿਹੜਾ ਵੀ ਕੋਈ ਸਿਮ ਹੈਗਾ ਸਮਝੋ ਸਰਕਾਰੀ ਹੋਈ ਆ, ਜਿਹੜੇ ਵੀ ਰਿਲਾਇੰਸ ਲੂਸ ਦੇ ਹੈਗੇ ਨੇ। ਅਤੇ ਉਹ ਜਦੋਂ ਕੇਜਰੀਵਾਲ ਦੇ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਸੀ ਅਤੇ ਉਦੋਂ ਉਹਨਾਂ ਨੇ ਵੀ ਇਹ ਸ਼ੁਰੂ ਕੀਤਾ ਸੀ ਕੰਮ ਵੀ ਕਿ ਤੁਸੀਂ ਕੇਜਰੀਵਾਲ ਦੇ ਨਾਲ ਹੋ, ਨਾਲ ਹੋ ਤਾਂ ਪਤਾ ਨਹੀਂ ਪ੍ਰੈਸ ਕਰੋ ਕੁਛ ਜਾਂ ਕੋਈ ਮੈਸੇਜ ਕਰੋ ਕੁਛ, ਐਂ ਵਾਪਸ ਮੈਸੇਜ ਕਰੋ ਜਾਂ ਮਿਸ ਕਾਲ ਕਰੋ, ਇਹੋ ਜਿਹਾ ਕੋਈ ਸੌਦਾ ਸੀਗਾ। ਕੋਈ ਵਿਚਾਰਾ ਮੇਰੇ ਕਾ ਮਾਤੜ, ਉਹਨੂੰ ਮੈਸੇਜ ਆ ਗਿਆ, ਉਹਨੇ ਮੈਸੇਜ ਸੁਣਿਆ ਜਦੋਂ ਅਤੇ ਉਹ ਬੋਲ ਕੇ ਉਹ ਭਰਿਆ ਹੋਇਆ ਸੀ ਕੇਜਰੀਵਾਲ ਸਾਹਿਬ ਨੇ ਵੀ ਕੀ ਤੁਸੀਂ ਕੇਜਰੀਵਾਲ ਦੇ ਨਾਲ। ਉਹ ਕਹਿੰਦਾ ਨਾ ਜੀ ਭਾਅ ਜੀ, ਮੈਂ ਤਾਂ ਜੀ ਕੇਜਰੀਵਾਲ ਨਾਲ ਨਹੀਂ, ਮੈਂ ਤਾਂ ਬਰਨਾਲੇ ਬੱਸ ਅੱਡੇ 'ਤੇ ਹਾਂ ਜੀ, ਭੂਆ ਨਾਲ ਆ ਜੀ, ਭੂਆ ਨੂੰ ਬੱਸ ਅੱਡੇ ਛੱਡਣ ਆਇਆ ਸੀਗਾ ਜੀ। ਕੇਜਰੀਵਾਲ ਦਾ ਮੈਨੂੰ ਪਤਾ ਨਹੀਂ ਕਿੱਥੇ ਆ ਜੀ, ਉਹ ਕੌਣ ਕਿੱਥੇ ਗਿਆ ਹੋਇਆ ਉਹਦਾ ਨਹੀਂ ਮੈਨੂੰ ਪਤਾ ਜੀ, ਮੈਂ ਤਾਂ ਬੱਸ ਅੱਡੇ ਹਾਂ ਜੀ। ਸੋ ਇੱਦਾਂ ਵੀ ਕਈ ਵਾਰੀ ਹੋ ਜਾਂਦੀ ਹੈ। ਚਲੋ, ਪਵਨ ਢੀਂਡਸਾ ਨਿਊ ਮੈਕਸੀਕੋ ਤੋਂ ਕਹਿੰਦੇ ਜੀ, ਅੱਜ ਕੱਲ੍ਹ ਇੰਟਰਨੈਟ ਦਾ ਯੁੱਗ ਹੈਗਾ ਅਤੇ ਹਰ ਬੰਦਾ ਤਕਰੀਬਨ ਇੰਟਰਨੈਟ 'ਤੇ ਹੀ ਨਿਰਭਰ ਹੋ ਗਿਆ। ਪਹਿਲੇ ਸਮਿਆਂ ਦੇ ਵਿੱਚ ਗੁਜ਼ਾਰਾ ਕਿਵੇਂ ਚੱਲਦਾ ਸੀਗਾ ਇੰਟਰਨੈਟ ਤੋਂ ਬਿਨਾਂ? ਵਾਕਿਆ ਬਹੁਤ ਵੱਡਾ ਸਵਾਲ ਹੈ। ਪਹਿਲੇ ਸਮਿਆਂ ਦੇ ਵਿੱਚ, ਅੱਜ ਕੱਲ੍ਹ ਸੱਚੀ ਮੁੱਚੀ ਅਸੀਂ ਇੰਟਰਨੈਟ 'ਤੇ ਨਿਰਭਰ ਹੋ ਗਏ ਹਾਂ। ਹੋਰ ਗੱਲ ਛੱਡੋ, ਸਾਡੇ ਬਾਹਲੇ ਜਵਾਕ ਜਿਹੜੇ ਆ ਉਹ ਕੈਲਕੂਲੇਟਰ 'ਤੇ ਨਿਰਭਰ ਹੋ ਗਏ ਨੇ। ਕੈਲਕੂਲੇਟਰ ਫੋਨਾਂ ਦੇ ਵਿੱਚ ਹੈਗੇ ਆ, ਪਹਿਲਾਂ ਤਾਂ ਚੱਕਣਾ ਪੈਂਦਾ, ਲੱਭਣਾ ਪੈਂਦਾ ਸੀ, ਫਿਰ ਹਿਸਾਬ ਕਿਤਾਬ ਕਰਨਾ ਪੈਂਦਾ, ਫੋਨ ਹਰ ਬੰਦੇ ਕੋਲ ਹੈਗਾ ਅਤੇ ਫੋਨ 'ਤੇ ਹੀ ਨਿਰਭਰ ਹੋ ਗਏ ਨੇ। ਈਵਨ ਕਿ ਜਮ੍ਹਾਂ ਘਟਾਓ ਵੀ ਕਰਨਾ ਤਾਂ ਉਹ ਵੀ ਫੋਨ ਦੀ, ਪਹਿਲਾਂ ਆਪਾਂ ਕੈਲਕੂਲੇਟਰ ਦੀ ਗੱਲ ਕਰਦੇ, ਉੱਥੇ ਗਏ ਕਹਿੰਦੇ ਕੋਈ ਲੈਣ ਸੌਦਾ ਲੈਣ ਭੇਜਿਆ ਕਰੋ ਪਿੰਡ ਦੇ ਵਿੱਚ ਕਿਸੇ ਨੇ ਜਵਾਕ ਨੂੰ ਘਰਦਿਆਂ ਨੇ, ਅਤੇ ਉਹਨੇ ਜਿੱਦਾਂ 500 ਰੁਪਈਆ ਦਿੱਤਾ ਅਤੇ ਵਿੱਚੋਂ 100 ਕੁਛ ਦਾ ਸੌਦਾ ਆਇਆ ਅਤੇ ਉਹ ਵਾਪਸ ਮੋੜਨੇ ਸੀ, ਉਹਨੇ ਕਿੰਨੇ ਮੋੜੇ ਕਿੰਨੇ ਨਹੀਂ ਮੋੜੇ, ਅਤੇ ਉਹਨੇ ਬਜਾਏ ਇਹਦੇ ਕਿ ਵੈਸੇ ਗਿਣਦੇ ਵੀ ਠੀਕ ਹੈ 127 ਰੁਪਏ ਦਾ ਸੌਦਾ ਆਇਆ ਤਾਂ ਇੰਨੇ ਆ ਹੋ ਗਏ ਤਾਂ ਇੰਨੇ ਮੁੜਨੇ ਚਾਹੀਦੇ ਆ, ਅਤੇ ਉਹਨੇ ਦੇਖਿਆ ਕਾਕਾ ਵੀ ਪੈਸੇ ਠੀਕ ਆ, ਪੁੱਛਿਆ ਦੁਕਾਨ ਵਾਲੇ ਵੀ ਦੇਖ ਪੈਸੇ ਠੀਕ ਆ ਠੀਕ ਮੋੜ 'ਤੇ, ਉਹ ਕਹਿੰਦਾ ਜੀ 1 ਮਿੰਟ ਠਹਿਰੋ ਦੇਖਦਾ। ਉਹਨੂੰ ਫੋਨ ਕੱਢਿਆ ਫਟਾਫਟ, ਕੈਲਕੂਲੇਟਰ ਕੱਢਿਆ ਉਹ 'ਚੋਂ, ਉਹ 'ਚ ਪਾਇਆ 500 - 127, ਕਹਿੰਦਾ ਹਾਂਜੀ ਅੰਕਲ ਜੀ ਠੀਕ ਹੈ। ਇਹ ਹਾਲ ਹੋ ਗਿਆ। ਹਾਂ, ਪੁਰਾਣੇ ਸਮਿਆਂ ਦੀ ਆਪਾਂ ਗੱਲ ਕਰੀਏ, ਇੰਟਰਨੈਟ ਤੋਂ ਬਿਨਾਂ ਬਹੁਤ, ਮੈਂ ਕਹਿੰਦਾ ਸੌਖਾ ਵੀ ਕਹਿ ਸਕਦੇ ਹਾਂ ਤਾਂ ਔਖਾ ਵੀ ਕਹਿ ਸਕਦੇ ਹਾਂ। ਅੱਜ ਅਸੀਂ ਗੱਲ ਕਰੀਏ, ਅਗਰ ਸਾਡੇ ਫੋਨ ਦਾ ਇੰਟਰਨੈਟ ਖਤਮ ਹੋ ਗਿਆ ਤਾਂ ਅਸੀਂ ਇਹ ਸਮਝ ਲਓ ਵੀ ਕਿਤੇ ਗਏ ਹੋਏ ਹਾਂ ਤਾਂ ਘਰ ਨੂੰ ਆਉਣਾ, ਘਰ ਨਹੀਂ ਆ ਸਕਦੇ, ਰਾਹਾਂ ਦਾ ਹੀ ਨਹੀਂ ਪਤਾ, ਇੰਟਰਨੈਟ 'ਤੇ ਨਿਰਭਰ ਆ। ਈਵਨ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਕਿ ਇੱਕ ਦਫ਼ਤਰੋਂ ਘਰ ਮੈਂ ਰੋਜ਼ ਜਾਂਦਾ ਤਾਂ ਰੋਜ਼ ਆਉਣਾ ਤਾਂ ਵੀ ਐਂ ਲਾਉਣਾ ਵੀ ਯਾਰ ਕੋਈ ਨਹੀਂ, ਇਹ ਲਾ ਲਈਏ ਨੈਵੀਗੇਸ਼ਨ। ਚਲੋ, ਇੱਕ ਤਾਂ ਭਲਾ ਇਹਦਾ ਫਾਇਦਾ ਇਹ ਹੈਗਾ, ਪਤਾ ਲੱਗ ਜਾਂਦਾ ਵੀ ਰਸਤੇ ਦੇ ਵਿੱਚ ਕੋਈ ਐਕਸੀਡੈਂਟ ਤਾਂ ਨਹੀਂ ਹੋਇਆ ਹੈਗਾ, ਕੋਈ ਟ੍ਰੈਫਿਕ ਜੈਮ ਤਾਂ ਨਹੀਂ ਹੈਗਾ, ਇਸ ਕਰਕੇ ਉਹਦਾ ਹੈਗਾ। ਤਾਂ ਪਹਿਲੇ ਸਮੇਂ ਦੀ ਗੱਲ ਕਰੀਏ, ਉਹ ਮੈਂ ਸਮਾਂ ਦੇਖਿਆ, ਮੈਨੂੰ ਯਾਦ ਆ ਜੀ ਪੰਜਾਬ 'ਚ ਚਲੋ ਬਾਹਲੀ ਲੋੜ ਨਹੀਂ ਪੈਂਦੀ ਪੁੱਛ ਗਿੱਛ ਕੇ ਸਰ ਜਾਂਦਾ, ਜਰਮਨ ਆਏ ਸੀ ਅਸੀਂ ਪ੍ਰੋਗਰਾਮ ਕਰਨ ਵਾਸਤੇ, ਕਾਫੀ ਪੁਰਾਣੀ ਗੱਲ, ਹਰਭਜਨ ਮਾਨ ਭਗਵੰਤ ਮਾਨ ਸਾਰੇ, ਏਅਰਪੋਰਟ ਤੋਂ ਸਾਨੂੰ ਪ੍ਰਮੋਟਰ ਨੇ ਚੱਕਿਆ ਅਤੇ ਅਸੀਂ ਪੁੱਛਿਆ ਵੀ ਕਿੰਨੀ ਕੁ ਵਾਟ ਹੈਗੀ ਆਪਣੇ ਹੋਟਲ ਦੀ, ਉਹ ਕਹਿੰਦਾ ਜੀ ਵੀ 2-2.5 ਘੰਟੇ ਲੱਗਣੇ ਆ, ਜਰਮਨ ਦੀ ਗੱਲ। ਅਤੇ ਅਸੀਂ ਕਿਹਾ ਚਲੋ ਚੰਗੀ ਗੱਲ ਹੈ, 2-2.5 ਘੰਟੇ ਕਿ 3 ਘੰਟੇ ਕਿ 4 ਘੰਟੇ ਕਿ 8 ਘੰਟੇ ਬੀਤ ਗਏ, ਸਵੇਰ ਤੜਕਾ ਹੋ ਗਿਆ, ਤਕਾਲਾਂ ਨੂੰ ਚੱਲੇ ਸੀ ਏਅਰਪੋਰਟ ਤੋਂ, ਤੜਕਾ ਹੋ ਗਿਆ, ਅਸੀਂ ਉਹਨੂੰ ਪੁੱਛਿਆ ਵੀ ਭਾਅ ਜੀ ਗੱਲ ਕੀ ਹੈ, ਕਿਉਂ ਨਹੀਂ ਆਪਾਂ ਪਹੁੰਚ ਰਹੇ ਹੋਟਲ, ਨੂੰ ਪੁੱਛਿਆ ਤਾਂ ਉਹ ਅੱਗੇ ਉਹਨੇ ਨਕਸ਼ਾ ਰੱਖਿਆ ਹੋਇਆ ਸੀ, ਨਕਸ਼ੇ ਤੋਂ ਉਹਦੇ ਹਿਸਾਬ ਨਾਲ ਚੱਲਦਾ ਸੀ ਦੇਖ ਕੇ,
ਅਤੇ ਉਹ ਕਹਿੰਦਾ ਵੀ ਯਾਰ ਮੈਂ ਨਕਸ਼ੇ ਦੇ ਵਿੱਚ ਇਹਦੇ ਦੇਖ ਰਿਹਾ, ਨੈਵੀਗੇਸ਼ਨ ਤਾਂ ਉਦੋਂ ਹੁੰਦੇ ਨਹੀਂ ਸੀਗਾ, ਮੇਰੇ ਖਿਆਲ 90, 95, 96, 97 ਦੀ ਗੱਲ ਹੈ, ਅਤੇ ਉਹ ਦੇਖ ਰਿਹਾ ਸੀ ਵੀ ਨਕਸ਼ੇ ਦੇ ਵਿੱਚ ਮੈਂ ਹੋਟਲ ਆਉਂਦਾ ਅਤੇ ਮੈਂ ਜਦੋਂ ਉਸ ਜਗ੍ਹਾ 'ਤੇ ਪਹੁੰਚਦਾ ਤਾਂ ਉੱਥੇ ਹੋਟਲ ਹੈ ਨਹੀਂ। ਕਰਦੇ ਕਰਾਉਂਦੇ ਇਹ ਇੱਦਾਂ ਵਾਹਵਾ ਡੇਰ ਕੱਢਣ ਤੋਂ ਬਾਅਦ ਪਤਾ ਲੱਗਿਆ ਵੀ ਭਾਈ ਇੱਦਾਂ ਵੀ ਹੋ ਜਾਂਦੀ ਸੀ। ਉਦੋਂ ਔਖਾ ਵੀ ਬੜਾ ਹੁੰਦਾ ਸੀਗਾ, ਪਰ ਮੇਰੇ ਖਿਆਲ ਦੇ ਵਿੱਚ ਉਦੋਂ ਜਿਹੜੇ ਟਰੱਕਾਂ ਵਾਲੇ ਵੀ ਜਾਂਦੇ ਸੀ ਇੱਧਰਲੇ ਮੁਲਕਾਂ ਦੇ ਵਿੱਚ ਤਾਂ ਉਹ ਵੀ ਥੋੜ੍ਹੇ ਜਿਹੇ ਸੌਖੇ ਸੀ, ਔਰ ਬੜਾ ਸੌਖਾ ਤਰੀਕਾ ਜਿਹੜਾ ਸੀ, ਬੜਾ ਸੌਖਾ ਤਰੀਕਾ ਮੈਂ ਦੇਖਿਆ ਉਦੋਂ ਕਿਸੇ ਦਾ ਰਾਹ ਦੱਸਣ ਦਾ ਵੀ, ਇੱਧਰ ਲੈ ਲਓ ਜਾਂ ਟਰੱਕ 'ਤੇ ਜਾਣ ਦਾ ਵੀ। ਉਹ ਬੰਦਾ ਕਾਗਜ਼ ਦੇ ਉੱਪਰ ਲਿਖ ਲੈਂਦਾ ਸੀ ਮੈਂ ਇੱਥੋਂ ਚੱਲਿਆ ਅਤੇ ਨਕਸ਼ੇ ਦੇ ਵਿੱਚ ਦੇਖਣਾ ਇੰਨੇ ਮੀਲ ਚੱਲ ਕੇ ਆਹ ਲਾਈਟ ਆਉਣੀ ਹੈ, ਇੰਨੇ ਮੀਲ ਚੱਲ ਕੇ ਫਿਰ ਆਹ ਖੱਬੇ ਮੋੜ ਆਉਣਾ, ਅਤੇ ਉਹ ਪੇਪਰ 'ਤੇ ਲਿਖ ਕੇ ਤਾਂ ਉਨੇ ਮੀਲਾਂ ਦੇ ਹਿਸਾਬ ਨਾਲ ਚੱਲ ਕੇ ਅਤੇ ਅੱਗੇ ਬੜਾ ਨਾਲ ਐਗਜ਼ਿਟ ਲਿਖ ਲੈਣਾ ਵੀ ਕਿਹੜਾ ਹੁੰਦਾ ਸੀਗਾ, ਅਤੇ ਇਹ ਉਹ ਠੀਕ ਹੈ, ਉਦੋਂ ਬਾਅਦ ਆਪਣਾ ਅਗਲਾ ਬੰਦਾ ਮੰਜ਼ਿਲ 'ਤੇ ਪਹੁੰਚ ਜਾਂਦਾ ਸੀਗਾ। ਪਰ ਅੱਜ ਕੱਲ੍ਹ ਜਿਹੜਾ ਨੈਵੀਗੇਸ਼ਨ ਆ ਉਹ ਕਈ ਵਾਰੀ ਪੁੱਠੇ ਸਿੱਧੇ ਰਾਹ ਵੀ ਲੈ ਜਾਂਦਾ, ਉਹ ਕਹਿੰਦੇ ਵੀ ਪਤਾ ਨਹੀਂ ਹੁਣ ਉਹਨੂੰ, ਕਈ ਵਾਰੀ ਤਾਂ ਸੌਖਾ ਰਾਹ ਲੱਭਦਾ, ਕਈ ਵਾਰੀ ਔਖਾ ਲੱਭਦਾ, ਅਤੇ ਕਈ ਵਾਰੀ ਜਿੱਥੇ ਉਹ ਲੈ ਕੇ ਜਾਂਦਾ ਉੱਥੇ ਜਗ੍ਹਾ ਹੀ ਨਹੀਂ ਹੁੰਦੀ ਹੈਗੀ। ਖੈਰ ਇਹਦੇ 'ਚ ਨੈਵੀਗੇਸ਼ਨ ਦਾ ਕਸੂਰ ਨਹੀਂ ਹੈ, ਜਦੋਂ ਪਾਉਣ ਵਾਲੇ ਦਾ ਕਸੂਰ ਹੋਏਗਾ। ਪਰ ਇੰਟਰਨੈਟ ਦੀ ਅਸੀਂ ਗੱਲ ਕਰੀਏ, ਇੰਟਰਨੈਟ 'ਤੇ ਤਕਰੀਬਨ ਹਰ ਡਿਪਾਰਟਮੈਂਟ, ਹਰ ਮਹਿਕਮਾ, ਸਰਕਾਰ, ਦਰਬਾਰ, ਅਸੀਂ ਤੁਸੀਂ ਸਾਰੇ ਹੀ ਨਿਰਭਰ ਹੋ ਗਏ। ਮੈਂ ਸਿੱਧੀ ਜਿਹੀ ਗੱਲ ਦੱਸਾਂ ਵੀ ਹੁਣ ਇੱਥੇ ਇੰਟਰਨੈਟ ਡਾਊਨ ਹੋ ਜਾਏ, ਇੰਟਰਨੈਟ ਨੂੰ ਉਨੀ ਇੱਕ ਹੀ ਹੋਗੀ ਤਾਂ ਮੈਂ ਪ੍ਰੋਗਰਾਮ ਨਹੀਂ ਕਰ ਸਕਦਾ, ਕਿਉਂਕਿ ਪ੍ਰੋਗਰਾਮ ਇੰਟਰਨੈਟ ਦੇ ਥਰੂ ਜਾਂਦਾ ਸਾਰੇ ਜਿੱਥੇ ਜਾਂਦਾ। ਚਲੋ ਅਸੀਂ ਸਵਾਲ ਦੋ ਤਿੰਨ ਹੋਰ ਸੀ, ਪਰ ਅਸੀਂ ਸਿੱਧੇ ਸਿੱਧੇ ਇੱਕ ਜਿਹੜਾ ਅੱਜ ਦਾ ਵਿਸ਼ਾ ਵੀ ਹੋਊਗਾ। ਵਿਸ਼ੇ ਤੋਂ ਪਹਿਲਾਂ ਮੈਨੂੰ ਧੀਰ ਸਾਹਿਬ ਨੇ ਕੱਲ੍ਹ ਕਿਹਾ ਸੀ, ਮੈਂ ਮਹਾਰਾਜ ਰਣਜੀਤ ਸਿੰਘ ਜੀ ਦੀ 27 ਜੂਨ ਨੂੰ ਬਰਸੀ ਲੰਘ ਕੇ ਗਈ ਹੈ, ਵੀ ਮੈਂ ਉਹਨਾਂ ਬਾਰੇ ਵੀ ਜਾਣਕਾਰੀ ਦੇਣੀ ਚਾਹੁੰਦਾ। ਵਿਸ਼ੇ ਦੇ ਵੱਲ ਜਾਣ ਤੋਂ ਪਹਿਲਾਂ ਅਸੀਂ ਉਹਨਾਂ ਦੀ ਵੀ ਗੱਲ ਸੁਣਾਂਗੇ, ਪਰ ਵਿਸ਼ੇ ਵੱਲ ਜਾਣ ਤੋਂ ਪਹਿਲਾਂ ਅਤੇ ਬ੍ਰੇਕ ਵੱਲ ਜਾਣ ਤੋਂ ਪਹਿਲਾਂ ਇੱਕ ਸਵਾਲ ਜਿਹੜਾ ਹੋਰ ਆਇਆ ਕਿ ਪਰਮਿੰਦਰ ਕੌਰ ਗਰੇਵਾਲ ਐਲਕ ਗਰੋਵ ਤੋਂ ਇੱਥੇ ਹੈਗੇ ਨੇ, ਉਹਨਾਂ ਨੇ ਪੁੱਛਿਆ ਜੀ ਪਾਣੀ ਦਾ ਅੱਜ ਕੱਲ੍ਹ ਕਾਫੀ ਰੌਲਾ ਪਿਆ ਹੋਇਆ, ਬਹੁਤ ਕਿੱਲਤ ਆ ਰਹੀ, ਕੈਲੀਫੋਰਨੀਆ ਦੀ ਖਾਸ ਤੌਰ 'ਤੇ ਗੱਲ ਕਰੀਏ, ਰਾਤੀ ਵੀ ਪ੍ਰੋਗਰਾਮ ਓਪਨ ਪਲੇਟਫਾਰਮ ਪਾਣੀ 'ਤੇ ਹੀ ਹੋਇਆ ਸੀਗਾ, ਅਤੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਬਾਰੇ ਇਹਨਾਂ ਨੇ ਸਵਾਲ ਕੀਤਾ ਵੀ ਤੁਹਾਡੀ ਬਹੁਤ ਪਹਿਲਾਂ ਇੱਕ ਕੈਸਟ ਆਈ ਸੀ, ਉਹਦੀ ਵੀਡੀਓ ਦੇਖੀ ਸੀ ਕਿ ਉਹਦੇ ਵਿੱਚ ਤੁਸੀਂ ਪਾਣੀ ਬਾਰੇ ਗੱਲ ਕੀਤੀ ਸੀ ਕਿ ਪਾਣੀ ਆਉਣ ਵਾਲੇ ਸਮੇਂ 'ਚ ਖਤਮ ਹੋ ਸਕਦਾ, ਉਹ ਵੀਡੀਓ ਕੀ ਸੀ, ਕੀ ਤੋਂ ਉਦੋਂ ਤੁਹਾਨੂੰ ਪਤਾ ਸੀ ਵੀ ਪਾਣੀ ਖਤਮ ਹੋ ਜਾਣਾ ਤਾਂ ਇਹ ਤੁਸੀਂ ਉਹ ਕੀਤਾ ਸੀ ਕੈਸਟ ਦੇ ਵਿੱਚ ਜਾਂ ਕਿਵੇਂ ਕੀਤਾ ਸੀਗਾ? ਅਸਲ ਦੇ ਵਿੱਚ ਜੀ, ਕਿਉਂਕਿ ਪਾਣੀ ਦਾ ਰੌਲਾ ਤਾਂ ਪੰਜਾਬ ਦੇ ਵਿੱਚ ਬਹੁਤ ਦੇਰ ਦਾ ਚੱਲਦਾ ਕਿ ਪਾਣੀ ਬਹੁਤ ਥੱਲੇ ਚੱਲ ਗਿਆ, ਪਾਣੀ ਬਹੁਤ ਥੱਲੇ ਚੱਲ ਗਿਆ। ਵੈਸੇ ਅਸੀਂ ਕੈਸਟ ਦੇ ਵਿੱਚ ਤਾਂ ਇਹ ਵੀ ਕੀਤਾ ਸੀ, ਮੈਂ ਪੁੱਛਦਾ ਵਾਂ ਭਗਵੰਤ ਮਾਨ ਨੂੰ ਪਾਣੀ ਥੱਲੇ ਕੋਲ ਚੱਲੇ, ਕਹਿੰਦਾ ਵੀ ਉਹ ਉੱਪਰ ਆਇਆ ਸੀਗਾ, ਉਹਨੇ ਦੇਖਿਆ ਪੰਜਾਬ ਦੇ ਵਿੱਚ ਆਹ ਹਾਲਤ, ਸ਼ਰਮ ਨਾਲ ਹੀ ਥੱਲੇ ਚੱਲ ਗਿਆ, ਮੈਂ ਤਾਂ ਭਰਾਵਾ ਥੱਲੇ ਹੀ ਠੀਕ ਹੈ। ਖੈਰ ਉਹ ਕੈਸਟ ਦੇ ਵਿੱਚ ਇਹ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਹੋ ਜਾਏਗੀ ਪੰਜਾਬ ਦੇ ਵਿੱਚ ਕੀ ਹੋਏਗਾ। ਵੈਸੇ ਵੀ ਉਦੋਂ ਤਾਂ ਫਿਰ ਕੌਲੀਆਂ ਦੇ ਹਿਸਾਬ ਨਾਲ ਪਾਣੀ ਮੇਰੇ ਖਿਆਲ ਲੋਕ ਵਰਤਣਾ ਸ਼ੁਰੂ ਕਰ ਦੇਣਗੇ, ਪਰਮਾਤਮਾ ਕਰੇ ਇਹੋ ਜਿਹੀ ਨੌਬਤ ਨਾ ਆਵੇ ਕਿਤੇ ਵੀ, ਕਿਉਂਕਿ ਪਹਿਲਾਂ ਪਾਣੀ ਜੀਓ ਹੈ ਜਿੱਤ ਹਰਿਆ ਸਭ ਕੋਈ, ਪਾਣੀ ਦੇ ਸਿਰ 'ਤੇ ਸਾਡੀ ਜ਼ਿੰਦਗੀ ਚੱਲਦੀ ਹੈ, ਰੋਟੀ ਬਿਨਾਂ ਅਸੀਂ ਟਾਈਮ ਕੱਢ ਸਕਦੇ, ਪਾਣੀ ਬਿਨਾਂ ਟਾਈਮ ਨਹੀਂ ਕੱਢ ਸਕਦੇ। ਸੋ ਐਸੀ ਨੌਬਤ ਪਰਮਾਤਮਾ ਕਰੇ ਕਦੇ ਕਿਸੇ 'ਤੇ ਵੀ ਕਦੇ ਵੀ ਨਾ ਆਵੇ, ਪਰ ਫਿਰ ਵੀ ਕੌਲੀਆਂ ਦੇ ਹਿਸਾਬ ਨਾਲ ਪਾਣੀ ਹੋਣਾ, ਤਾਂ ਕਿਸੇ ਘਰੇ ਕਿਸੇ ਨੇ ਕਹਿਣਾ ਬੁੜੀ ਨੇ ਮੈਂ ਕੌਲੀ ਪਾਣੀ ਦੀ ਰੱਖੀ ਸਬਜ਼ੀ ਧੋਣ ਵਾਸਤੇ, ਤੂੰ ਇੰਨਾ ਮੂੰਹ ਧੋ ਲਿਆ ਹੁਣ ਮੈਂ ਸਬਜ਼ੀ ਕਰਨ ਧੋਵਾਂ, ਇੰਨਾ ਪਾਣੀ ਦੀ ਕਿੱਲਤ ਹੋਣੀ। ਉਹਦੇ ਵਿੱਚ ਅਸੀਂ ਕਾਫੀ ਵਿਅੰਗ ਕੀਤਾ ਸੀ, ਕਾਫੀ ਲੰਬੀ ਆਈਟਮ ਸੀਗੀ ਸਾਡੀ, ਉਹ ਪ੍ਰੋਗਰਾਮ ਦਾ ਦਬਾਵਾ ਫਲੋ ਜਿਹਾ ਬਣਿਆ ਹੀ ਸੀਗਾ, ਆਪਾਂ ਅੱਗੇ ਖਿੱਚ ਸਕਦੇ ਸੀ, ਪਰ ਜ਼ਰੂਰੀ ਹੈ ਹਰ ਚੀਜ਼ ਇਸ ਪ੍ਰੋਗਰਾਮ ਦੇ ਵਿੱਚ ਪੇਸ਼ ਕਰਨੀ ਤੁਹਾਡੇ ਵਾਸਤੇ। ਔਰ ਖਾਸ ਤੌਰ 'ਤੇ ਅਸੀਂ ਜਦੋਂ ਜਾਣਕਾਰੀ ਦੀ ਗੱਲ ਕਰਦੇ ਹਾਂ, ਜਾਣਕਾਰੀ ਵੀ ਉਹ ਜਿਹੜੀ ਇਤਿਹਾਸਕ ਜਾਣਕਾਰੀ ਆ, ਇਤਿਹਾਸਕ ਜਾਣਕਾਰੀ ਜਦੋਂ ਗੱਲ ਹੋਵੇ ਤਾਂ ਅਸੀਂ ਜ਼ਰੂਰ ਕੋਸ਼ਿਸ਼ ਕਰੀ ਦੀ ਹੈ ਵੀ ਜਿੰਨੀ ਵੱਧ ਤੋਂ ਵੱਧ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਜਾਵੇ, ਠੀਕ ਹੈ, ਵਿਸ਼ੇ ਮੁੱਦੇ ਸਮੱਸਿਆਵਾਂ ਉਹ ਵੀ ਸਾਂਝੀਆਂ ਕਰੀ ਦੀਆਂ, ਪਰ ਇਤਿਹਾਸਕ ਜਾਣਕਾਰੀ ਖਾਸ ਤੌਰ 'ਤੇ ਮੇਰੇ ਖਿਆਲ ਪਿੱਛੇ 27 ਜੂਨ ਜਿਹੜਾ ਹੈਗਾ ਸੀ ਉਦੋਂ ਉਹਨਾਂ ਦੀ ਬਰਸੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੀ, ਅਤੇ ਗੁਰਮੇਲ ਸਿੰਘ ਧੀਰ ਸਾਹਿਬ ਕਹਿੰਦੇ ਸੀ ਵੀ ਮੈਂ ਉਹਨਾਂ ਦਾ ਦੱਸਣਾ ਚਾਹੁੰਦਾ ਸਾਡੇ ਦਰਸ਼ਕਾਂ ਨੂੰ। ਸੋ ਧੀਰ ਸਾਹਿਬ ਨਾਲ ਗੱਲ ਕਰਦੇ ਹਾਂ, ਫੋਨ ਦੇ ਉੱਪਰ ਸਾਡੇ ਨਾਲ ਜੁੜੇ ਹੋਏ ਨੇ, ਕਿ ਉਹ ਜਾਣਕਾਰੀ ਦੇਣੀ ਚਾਹੁੰਦੇ ਨੇ ਸਾਡੇ ਇਤਿਹਾਸ ਦੀ। ਜੀ ਧੀਰ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਫਤਿਹ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਹਾਂਜੀ, ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਇਆ ਗਿਆ ਜੀ, ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ, ਕੋਟ ਨਿਭਾਇਆ ਗਿਆ, ਹੋਰ ਦੇਸ਼ ਲਦਾਖ, ਚੀਨ ਤੋੜੀ, ਸਿੱਕਾ ਆਪਣੇ ਨਾਮ ਚਲਾਇਆ ਗਿਆ, ਸ਼ਾਹ ਮੁਹੰਮਦ ਜਾਨ 50 ਵਰਸਾਂ ਅੱਛਾ ਰੱਜ ਕੇ ਰਾਜ ਘੁਮਾਇਆ ਗਿਆ, ਅੱਛਾ ਰੱਜ ਕੇ ਰਾਜ ਘੁਮਾਇਆ ਗਿਆ ਜੀ। ਜੱਗੀ ਜੀ, ਇੱਕ ਬਹੁਤ ਇਨਸਾਨ ਹੋਤੇ ਹੈ ਜੋ ਜਮਾਨੇ ਕੇ ਸਾਥ ਚਲਤੇ ਹੈ ਜੀ,
एक वो इंसान होते हैं जो जमाने को बदल देते हैं। बदल देते माड़ा हो रखा, सॉरी मैं बात नहीं करता कर थोड़ी गल। जी धीर साहब, जी धीर साहब कंटिन्यू। महाराजा रणजीत सिंह एक वो इंसान पैदा हुए शेरे पंजाब महाबली रणजीत सिंह जी, जिसने हिंदुस्तान का इतिहास बदल के रख दिता जी। एक वो बादशाह जेडे अफगानिस्तान देश तो हमेशा उधरों जेडे भी जुर्माने आए वो हिंदुस्तान पे आए थे, राज करके बैठ गए जान लुट के चले गए जी। चाहे कोई भी आया, नादिर शाह आया, अब्दाली आया, मुगल आए, पठान आए, जरा खैबर दे रस्ते जी, सिर्फ इको एक हिंदुस्तान का बादशाह होया जिन्हें दो बार अफगानिस्तान नु फतेह किया, काबुल ते कंधार दे उत्ते अपने केसरी निशान साहब नु चढ़ाया, वो महाराजा रणजीत सिंह होया जी। इन्हां दा जन्म 2 नवंबर 1780 नु सरदार महा सिंह शुकर चक्किया मिसल दे सरदार दे घर माता राज कौर दी कुखों होया जी। माता राज कौर आपां जानदे आ कि उह किस तरह घड़े दे विचों जीन दे राजे गजपत सिंह ने जी बिल्कुल। ये तो यहोजी गलत ही सब अभी भावें बार बार साझिया करिए भी राज माता जी जे महाराज रणजीत सिंह जी के उन्होंने भी मारन वास्ते दब दिता गया जिमें कि उदो चलता सीतिया। हाँ जी, यदा मतलब ये है कि माता राज कौर के असल माँ बाप का किसी को भी नहीं पता, क्योंकि ये राजा गजपत सिंह ने अपनी धी बना के इस पालिया जी। असल माँ बाप का क्योंकि ये मिली उतों होएगी बच्ची, जो बच्ची होएगी उदो जो घड़े च दबी है, इस करके नहीं पता होगा। चलो नहीं पता चंगी गल है भी सानू नहीं पता, नहीं तो कोई चंगी गल तो मूहों निकलनी सी उन्होंने प्रति नहीं निकलनी सी जी। तो माता राज कौर का पेका पिंड सी बडरुखा, जिला संगरूर दे विच बरनाले दे नेड़े। हाँ जी बडरुखा। पर दुख की गल है जगी जी कि साडी पंजाब की सरकार ने उस पिंड नूं जिहड़ा कि एडे वड्डे महाराजे दा इतिहासिक पिंड आ उस नूं कोई भी सुधारिया नहीं, कुछ नहीं है। कुछ महाराजा रणजीत सिंह दी कोई किसे कुछ तरह का कहिंदे जी कख नहीं है। मैं अपनी छोटी भैन दे रिश्ते वास्ते मुंडा लभदा सी उहनां दिनां च बरनाले मैं गया सी, उत्थे बडरुखे भी मैं गया सी। हां जी बडरुखा कलां ਤੇ ਮੈਂ ਦੱਸਿਆ ਸੀ ਆਪਣੇ ਨਾਲ ਦੇ ਰਿਸ਼ਤੇਦਾਰ ਨੂੰ ਵੀ ਇਹ ਪਿੰਡ ਇਤਿਹਾਸਿਕ ਪਿੰਡ ਆ, ਉਹਨਾਂ ਨੇ ਵੀ ਇਹੀ ਗੱਲ ਆਖੀ, ਕਹਿੰਦੇ ਇੱਥੇ ਤਾਂ ਉਹਦੀ ਕੋਈ ਵੀ ਯਾਦਗਾਰ ਨਹੀਂ ਹੈਗੀ। ਦੱਸੋ ਕਿੰਨੇ ਦੁੱਖ ਦੀ ਗੱਲ ਹੈ ਇਹ ਜੀ। ਬਿਲਕੁਲ ਬਿਲਕੁਲ। ਜਦੋਂ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਸੀ, ਉਹਦੇ ਵਿੱਚ ਏਜੰਡਾ ਸੀ ਵੀ ਸਿੱਖ ਧਰਮ ਦਾ ਪ੍ਰਚਾਰ ਕੀਤਾ ਜਾਊਗਾ ਤੇ ਸਿੱਖ ਧਰਮ ਦੀਆਂ ਜਿਹੜੀਆਂ ਇਤਿਹਾਸਿਕ ਬਿਲਡਿੰਗਾਂ ਨੇ ਉਹਨਾਂ ਨੂੰ ਸੰਭਾਲ ਕੇ ਰੱਖਿਆ ਜਾਊ। ਜਦੋਂ ਦੀ ਇਹ ਬਾਦਲ ਦੇ ਹੱਥ ਸ਼੍ਰੋਮਣੀ ਕਮੇਟੀ ਆਈ ਆ, ਇਹ ਤਾਂ ਪੁਰਾਣੀਆਂ ਇਤਿਹਾਸਿਕ ਬਿਲਡਿੰਗਾਂ ਨੂੰ ਵੀ ਢਾਈ ਜਾ ਰਹੇ ਨੇ ਜੀ, ਉਹਦੇ ਤੇ ਸੰਗ ਮਰਮਰ ਲਾਈ ਜਾ ਰਹੇ ਨੇ, ਬਣਾਉਣੀਆਂ ਇਹਨਾਂ ਨੇ ਕੀ ਜੇ ਪੁਰਾਣੀਆਂ ਵੀ ਨਹੀਂ ਸੰਭਾਲ ਕੇ ਰੱਖਦੇ ਜੀ। ਉਸ ਤੋਂ ਬਾਅਦ ਦੇਖੋ 9 ਸਾਲ ਦੀ ਉਮਰ ਚ ਇਹਨਾਂ ਦੀ ਚੇਚਕ ਦੇ ਨਾਲ ਅੱਖ ਚਲੀ ਗਈ, 12 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਅੱਖ ਕਿਵੇਂ ਗਈ ਸੀ, ਇਹਨਾਂ ਦੇ ਚੇਚਕ ਨਿਕਲਿਆ, ਚੇਚਕ ਨਾ ਚੇਚਕ ਬਿਮਾਰੀ ਸੀਗੀ ਉਹਦੇ। ਹਾਂ ਜੀ, ਜੇ ਤੁਸੀਂ ਇਹਨਾਂ ਦੀ ਪਿਕਚਰ ਧਿਆਨ ਨਾਲ ਦੇਖੋ, ਇਹਨਾਂ ਦੇ ਮੂੰਹ ਤੇ ਮਾਤਾ ਦੇ ਦਾਗ ਸੀ ਮਹਾਰਾਜਾ ਰਣਜੀਤ ਸਿੰਘ ਦੇ ਜੀ, ਤੇ ਇਹ ਉਦੋਂ ਪਏ ਸੀ। ਅੱਛਾ, ਵੈਸੇ ਇਹਨਾਂ ਦਾ ਜਿਹੜਾ ਚਿਹਰਾ ਸੀ ਉਹ ਲਾਲ ਰੰਗ ਦਾ ਸੀ ਜੀ। ਹਾਂਜੀ, ਬਹੁਤ ਤੜਦੜ ਚਿਹਰਾ ਕਰਦਾ ਸੀ, ਤੁਸੀਂ ਇਹਨਾਂ ਵੱਲ ਦੇਖ ਨਹੀਂ ਸਕਦੇ, ਇੰਨਾ ਪ੍ਰਭਾਵ ਸੀ ਚਿਹਰੇ ਦਾ ਜੀ। ਅੱਛਾ ਦੇਖੋ, ਫਿਰ 12 ਸਾਲ ਦੀ ਉਮਰ ਵਿੱਚ ਸਰਦਾਰ ਮਹਾ ਸਿੰਘ ਇੱਕ ਲੜਾਈ ਲੜਨ ਗਏ ਸੀ ਉੱਥੇ, ਪਰ ਉਹ ਲੜਾਈ ਨਹੀਂ ਲੜ ਸਕੇ ਤੇ ਉਹਨਾਂ ਨੂੰ ਵਾਪਸ ਮੁੜਨਾ ਪਿਆ ਕਿਉਂਕਿ ਉਹ ਬਿਮਾਰ ਪੈ ਗਏ ਸੀ ਤੇ ਘਰ ਆ ਕੇ ਉਹਨਾਂ ਦੀ ਡੈਥ ਹੋ ਗਈ ਸੀ ਜੀ। ਉਸ ਤੋਂ ਬਾਅਦ ਇਹਨਾਂ ਨੇ ਉਹ ਸ਼ੁਕਰ ਚੱਕਿਆ ਮਿਸਲ ਦੀ ਦੇ ਸਰਦਾਰ ਇਹ ਬਣੇ, ਤੇ ਇਹਨਾਂ ਨੇ ਫਿਰ ਦੇਖੋ ਇਹਨਾਂ ਦੀ ਜਿਹੜੀ ਮਾਤਾ ਸੀ ਸਦਾ ਕੌਰ ਉਹ ਬੜੀ ਸਿਆਣੀ ਸੀ ਜੀ, ਕਨਈਆ ਮਿਸਲ ਦੀ ਸਰਦਾਰ ਸੀ, ਉਹਨੇ ਆਪਣੀ ਕੁੜੀ ਦਾ ਵਿਆਹ ਵੀ ਫਿਰ ਮਹਿਤਾਬ ਕੌਰ ਦਾ ਮਹਾਰਾਜ ਰਣਜੀਤ ਸਿੰਘ ਨਾਲ ਕੀਤਾ। ਲਾਹੌਰ ਦੇ ਉੱਤੇ ਜਦੋਂ ਕਬਜ਼ਾ ਕਰਨਾ ਸੀ 12,000 ਫੌਜ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਸੀ ਤੇ 15,000 ਸਰਦਾਰਨੀ ਸਦਾ ਕੌਰ। ਸਰਦਾਰਨੀ ਸਦਾ ਕੌਰ ਨੇ ਸਾਰੀ ਫੌਜ ਨੂੰ ਕਿਹਾ ਕਿ ਜਦੋਂ ਤੁਸੀਂ ਲਾਹੌਰ ਤੇ ਕਬਜ਼ਾ ਕਰਨਾ ਉਸ ਤੋਂ ਬਾਅਦ ਕਿਸੇ ਵੀ
ਲਾਹੌਰ ਦੇ ਬੰਦੇ ਨੂੰ ਲੁੱਟਣਾ ਮਾਰਨਾ ਨਹੀਂ ਕੁੱਟਣਾ ਨਹੀਂ ਜੀ, ਜੇ ਮਦਦ ਦੀ ਜ਼ਰੂਰਤ ਪਵੇ ਤਾਂ ਮਦਦ ਕਰਨੀ ਆ ਜੀ। ਅੱਛਾ ਕਬਜ਼ਾ ਕਰ ਲਿਆ ਕਿਉਂਕਿ ਪਹਿਲਾਂ ਭੰਗੀ ਸਰਦਾਰਾ ਦਾ ਉੱਥੇ ਕਬਜ਼ਾ ਸੀ ਤੇ ਉਹ ਭੰਗੀ ਸਰਦਾਰ ਨਹੀਂ ਠਹਿਰ ਸਕੇ ਤੇ ਉਹ ਰਾਤੋਂ ਰਾਤ ਭੱਜ ਗਏ, ਕਿਲ੍ਹੇ ਦੇ ਅੰਦਰ ਜਾ ਵੜੇ ਸੀ ਫਿਰ ਭੱਜ ਗਏ। ਅੱਛਾ ਉਸ ਤੋਂ ਬਾਅਦ ਦੇਖੋ ਇਹ ਲੋਕਾਂ ਨੇ ਬੜੀ ਹੈਰਾਨੀ ਹੋਈ ਲੋਕਾਂ ਨੂੰ ਵੀ ਅੱਗੇ ਤਾਂ ਰਾਜੇ ਜਿਹੜੇ ਆਏ ਨਵਾਬ ਆਏ ਪਾਤਸ਼ਾਹ ਆਏ ਲਾਹੌਰ ਨੂੰ ਦੁਰਨਾ ਹੀ ਰਹੇ, ਇਹ ਕਿੱਦਾਂ ਦਾ ਕਿੰਨਾ ਚੰਗਾ ਰਾਜਾ, ਇਹ ਤਾਂ ਸਾਡੀ ਮਦਦ ਕਰਦੇ ਇਹਨਾਂ ਦੀ ਫੌਜ ਤੇ ਉਹ ਇਹ ਬਿਨਾਂ ਕੋਈ ਖੂਨ ਦਾ ਕਤਰਾ ਡੋਲਿਆ ਕਬਜ਼ਾ ਕੀਤਾ ਸੀ। ਔਰ ਲੋਕਾਂ ਨੇ ਘਿਓ ਦੇ ਦੀਵੇ ਬਾਲੇ ਆਪਣੇ ਘਰਾਂ ਦੇ ਪਨੇਰਿਆਂ ਤੇ ਰੱਖੇ, ਖੁਸ਼ੀਆਂ ਮਨਾਈਆਂ ਔਰ 7 ਦਿਨ ਖੁਸ਼ੀਆਂ ਚੱਲਦੀਆਂ ਰਹੀਆਂ ਜੀ। ਹਾਂਜੀ, ਮਹਾਰਾਜਾ ਰਣਜੀਤ ਸਿੰਘ ਨੇ ਵੀ ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਉੱਤੇ ਖੁਸ਼ੀਆਂ ਮਨਾਈਆਂ। 1802 ਦੇ ਵਿੱਚ ਅੰਮ੍ਰਿਤਸਰ ਤੇ ਕਬਜ਼ਾ ਕੀਤਾ, ਉੱਥੇ ਵੀ ਦੋਨੋਂ ਪਾਸੇ ਖਾਲਸੇ ਸੀ, ਮਾਈ ਗੁਰਜੀਤ ਕੌਰ ਤੇ ਉਹਦੀਆਂ ਫੌਜਾਂ ਭੰਗੀਆਂ ਦੇ ਉਹ ਵੀ ਕੋਲ ਸੀ ਤੇ ਮਹਾਰਾਜਾ ਰਣਜੀਤ ਸਿੰਘ ਤਾਂ ਉਸ ਵੇਲੇ ਜਥੇਦਾਰ ਅਕਾਲੀ ਫੂਲਾ ਸਿੰਘ ਜਿਹੜੇ ਸਿੱਖ ਪੰਥ ਦੇ ਵਿੱਚ ਬਹੁਤ ਹੀ ਮੰਨੇ ਸਤਿਕਾਰੇ ਜਾਣ ਵਾਲੇ ਜਥੇਦਾਰ ਸਨ, ਉਹ ਵਿੱਚ ਆ ਗਏ ਕਿ ਅਸੀਂ ਖਾਲਸੇ ਦਾ ਖੂਨ ਨਹੀਂ ਡੁੱਲਣ ਦੇਣਾ ਜੀ। ਉਹਨਾਂ ਨੇ ਆ ਕੇ ਸਮਝੌਤਾ ਕਰਾ ਦਿੱਤਾ, ਉਹ ਵੀ ਖੂਨ ਦਾ ਇੱਕ ਵੀ ਕਤਰਾ ਨਹੀਂ ਵਗਿਆ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ। ਉਹਦੇ ਤੇ ਅੰਮ੍ਰਿਤਸਰ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦਾ ਕਬਜ਼ਾ ਹੋ ਗਿਆ। ਹੁਣ ਦੋ ਸ਼ਹਿਰ ਜਿਹੜੇ ਪੰਜਾਬ ਦੇ ਸੀ ਵੱਡੇ, ਉਹ ਲਾਹੌਰ ਤੇ ਅੰਮ੍ਰਿਤਸਰ ਸੀ, ਉਹ ਜਿੱਤਣ ਨਾਲ ਇਹਨਾਂ ਦੀ ਸ਼ਕਤੀ ਬਹੁਤ ਵੱਧ ਗਈ ਜੀ। ਆਪਾਂ ਥੋੜੇ ਸ਼ਾਰਟ ਰੱਖੀਏ ਤੇ ਹਾਂਜੀ ਥੋੜੇ ਹਾਂਜੀ। ਫਿਰ 1803 ਦੇ ਵਿੱਚ ਬਾਬਾ ਭਗੇਰ ਸਿੰਘ ਜਿਹਨਾਂ ਦਾ ਦੁਆਬੇ ਤੇ ਕਬਜ਼ਾ ਸੀ, ਉਹਨਾਂ ਦੀ ਡੈਥ ਹੋ ਗਈ ਤੇ ਦੁਆਬਾ ਫਿਰ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਬਗੈਰ ਲੜਾਈ ਜਿੱਤਿਆ, ਉਹ ਆਪਣੇ ਅੰਡਰ ਕਰ ਲਿਆ ਤੇ ਸਤਲੁਜ ਦਰਿਆ ਸੀ ਆ ਗਏ। ਇਸ ਤਰ੍ਹਾਂ 1809 ਦੇ ਵਿੱਚ ਅੰਗਰੇਜ਼ਾਂ ਨਾਲ ਸੰਧੀ ਹੋਈ ਤੇ ਜਿੱਤਾਂ ਦਾ ਸਿਲਸਿਲਾ ਚਾਲੂ ਹੋ ਗਿਆ। ਕਸੂਰ ਤੋਂ ਬਾਅਦ ਝੰਗ, ਸਿਆਲ ਤੇ ਫਿਰ ਮੁਲਤਾਨ ਦੀ ਜੰਗ ਬੜੀ ਖਤਰਨਾਕ ਸੀ, ਉਹ ਵੀ 3 ਮਹੀਨੇ ਦੇ ਵਕਤ ਦੇ ਨਾਲ ਫਿਰ ਇਹਨਾਂ ਨੇ ਜਿੱਤ ਲਈ। ਜਨਰਲ ਹਰੀ ਸਿੰਘ ਰਲੂਆ ਵੀ ਨਾਲ ਸੀ ਉਸ ਵੇਲੇ, ਅਕਾਲੀ ਫੂਲਾ ਸਿੰਘ ਤੇ ਉਸ ਤੋਂ ਬਾਅਦ ਫਿਰ ਕਾਂਗੜਾ ਜਿੱਤਿਆ। ਕਾਂਗੜਾ ਜੰਮੂ ਤਾਂ ਪਹਿਲਾਂ ਹੀ ਜਿੱਤਿਆ ਸੀ, ਕਾਂਗੜਾ ਫਿਰ ਅੱਗੇ ਜਾ ਕੇ 1819 ਦੇ ਵਿੱਚ ਕਸ਼ਮੀਰ ਜਿੱਤਿਆ, ਲਦਾਖ। ਉੱਥੇ ਇਹਨਾਂ ਦਾ ਇੱਕ ਜਰਨੈਲ ਹੁੰਦਾ ਸੀ ਸਰਦਾਰ ਜੋਰਾਵਰ ਸਿੰਘ, ਉਸਨੇ ਤਿੱਬਤ ਦਾ ਕਾਫੀ ਇਲਾਕਾ ਜਿੱਤ ਲਿਆ ਸੀ, ਪਰ ਅੱਗੇ ਚੀਨ ਵਾਲਿਆਂ ਨੇ ਮਿੰਨਤਾਂ ਕੀਤੀਆਂ ਕਿ ਹੁਣ ਚੀਨ ਦਾ ਇਲਾਕਾ ਵੀ ਥੋੜਾ ਜਿੱਤ ਲਿਆ ਸੀ, ਜਿੱਥੇ ਅੱਜ ਕੱਲ੍ਹ ਇੰਡੀਆ ਤੇ ਚੀਨ ਦੀਆਂ ਫੌਜਾਂ ਲੜਦੀਆਂ, ਵੀ ਸਾਡਾ ਕੀ ਇੰਡੀਆ ਕਹਿੰਦਾ ਸਾਡਾ, ਉਹ ਮਤਲਬ ਖਾਲਸਾ ਫੌਜਾਂ ਨੇ ਜਿੱਤਿਆ ਸੀ ਦੇਖ ਲਓ। ਤੇ ਉਹ ਸਮਝੌਤਾ ਕੀਤਾ ਸੀ ਚੀਨ ਨੇ ਮਹਾਰਾਜਾ ਰਣਜੀਤ ਸਿੰਘ ਨਾਲ, ਬਈ ਹੁਣ ਨਾ ਤੁਸੀਂ ਅੱਗੇ ਵਧੋ, ਅਸੀਂ ਅਸੀਂ ਸਮਝੌਤਾ ਕਰਦੇ ਹਾਂ ਤੁਹਾਡੇ ਨਾਲ। ਤੇ ਅੰਤ ਸਮੇਂ ਬਾਰੇ ਕੀ ਹੈਗੀ ਜੀ ਇਤਿਹਾਸ, ਕੀ ਕਹਿੰਦਾ ਅੰਤ ਸਮੇਂ ਦਾ ਉਹਨਾਂ ਦਾ? ਹਾਂਜੀ, ਅੰਤ ਸਮੇਂ ਬਾਰੇ ਇਤਿਹਾਸ ਕੀ ਕਹਿੰਦਾ ਜੀ? ਫਿਰ ਮੈਂ ਤੁਹਾਨੂੰ ਦੱਸਦਾ, ਫਿਰ ਇਹਨਾਂ ਨੇ 1834 ਦੇ ਵਿੱਚ ਆਪਣੇ ਪਿਸ਼ਾਵਰ ਵੀ ਜਿੱਤ ਲਿਆ। 1834 ਦੇ ਵਿੱਚ ਮਹਾਰਾਜਾ ਜਨਰਲ ਹਰੀ ਸਿੰਘ ਨਲੂਏ ਨੇ 2.5 ਕਿਲੋਮੀਟਰ ਲੰਬਾ ਦਰਾ ਖੈਬਰ ਦੇ ਉੱਤੇ ਜਮਰੌਦ ਦਾ ਕਿਲ੍ਹਾ ਬਣਾਇਆ, ਜਿਹੜਾ ਅੱਜ ਵੀ ਮੌਜੂਦ ਹੈ ਜੀ। ਉਹ ਬਹੁਤ ਹੀ ਵੱਡਾ ਕਿਲ੍ਹਾ 2.5 ਕਿਲੋਮੀਟਰ ਦੇ ਵਿੱਚ ਸੀ ਉਹ ਜਮਰੌਦ ਦਾ ਕਿਲ੍ਹਾ, ਜਿਹਦੇ ਵਿੱਚ 2000 ਫੌਜ ਤੇ 6 ਮਹੀਨੇ ਦਾ ਰਾਸ਼ਨ ਪਾਣੀ ਰੱਖਿਆ ਜਾ ਸਕਦਾ ਸੀ। ਦੇਖੋ ਜੀ, ਜਨਰਲ ਹਰੀ ਸਿੰਘ ਨਲੂਆ ਕਿੱਡੇ ਬਹਾਦਰ ਤੇ ਸਿਆਣੇ ਸੀ। ਉਹਨਾਂ ਨੇ ਉਸ ਵੇਲੇ ਫਿਰ ਜਿਹੜਾ ਕਾਬੁਲ ਤੋਂ ਦਰਿਆ ਆਉਂਦਾ ਉਹਦਾ ਪਾਣੀ ਲਈ ਨਹਿਰ ਬਣਾਈ, ਪਰ ਉਹਨਾਂ ਨੇ ਕਿਹਾ ਵੀ ਜੇ ਕਿਤੇ ਬਾਹਰੋਂ ਅਫਗਾਨ ਇਸ ਨਹਿਰ ਦਾ ਪਾਣੀ ਬੰਦ ਕਰ ਦੇਣ, ਤਾਂ ਉਹਨਾਂ ਨੇ ਕਿਲ੍ਹੇ ਦੇ ਸੈਂਟਰ ਦੇ ਵਿੱਚ ਬਹੁਤ ਚੌੜਾ ਖੂਹ ਬਣਾਇਆ ਜੀ, ਵੀ ਐਮਰਜੈਂਸੀ ਦੇ ਟਾਈਮ ਚ ਅਸੀਂ ਇਸ ਖੂਹ ਤੋਂ ਪਾਣੀ ਕੱਢੀਏ ਜੀ। ਤੇ ਉਹ 1823 ਦੇ ਵਿੱਚ ਨਸ਼ਹਿਰੇ ਦੀ ਜੰਗ ਵਿੱਚ ਅਕਾਲੀ ਫੂਲਾ ਸਿੰਘ ਸੁਰਗਵਾਸ ਕਰ ਗਏ। 1837 ਦੇ ਵਿੱਚ, ਹੁਣ ਮੈਂ ਜਲਦੀ ਕਰਾਂਗਾ, ਤੇ ਜਨਰਲ ਹਰੀ ਸਿੰਘ ਨਲੂਆ ਵੀ ਸ਼ਹੀਦ ਹੋ ਗਏ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਉਹਨਾਂ ਨੂੰ ਦਿਲ ਦੀ ਪ੍ਰੋਬਲਮ ਆ ਗਈ, ਹਾਰਟ ਦੀ, ਤੇ ਉਹਨਾਂ ਦਾ ਰਾਜ ਦਰਾ ਖੈਬਰ
ਦੂਸਰੇ ਪਾਸੇ ਅੱਧਾ ਬਲੋਚਿਸਤਾਨ ਕੋਟੇ ਤੱਕ, ਇੱਧਰ ਥੱਲੇ ਸਿੰਧ ਹੈਦਰਾਬਾਦ ਤੱਕ। ਤੁਸੀਂ ਦੇਖ ਲਓ ਇਹ ਸਾਰਾ ਇਲਾਕਾ ਪਰੇ ਇਰਾਨ ਤੱਕ ਟੱਚ ਕਰਦਾ ਸੀ। ਇਹ ਸਾਰਾ ਇੰਨਾ ਵੱਡਾ ਇਲਾਕਾ ਮਹਾਰਾਜਾ ਰਣਜੀਤ ਸਿੰਘ ਨੇ ਜਿੱਤ ਕੇ ਦਿੱਤਾ। ਪਰ ਬਦਕਿਸਮਤੀ ਦੀ ਗੱਲ ਇਹ ਹੈ ਕਿ ਉਹਨਾਂ ਦੇ ਦੇਹਾਂਤ ਜਦੋਂ 1839 ਨੂੰ ਹੋਇਆ, 27 ਜੂਨ ਨੂੰ ਕਈ ਇਤਿਹਾਸਕਾਰ 29 ਜੂਨ ਕਹਿੰਦੇ ਆ, ਤਾਂ ਇਹ ਮਹਾਨ ਮਹਾਂਵੀਰ ਵੀਰ ਮਹਾਬਲੀ ਸ਼ੇਰੇ ਪੰਜਾਬ ਇਸ ਦੁਨੀਆਂ ਤੋਂ ਸਾਨੂੰ ਵਿਛੋੜਾ ਦੇ ਗਏ। ਉਦੋਂ ਤੋਂ ਲੈ ਕੇ ਅਸੀਂ ਅੱਜ ਤੱਕ ਪੰਜਾਬ ਸਾਡਾ ਰੋਜ਼ਿਆਂ ਦੁੱਖਾਂ ਦੇ ਵਿੱਚ ਪਿਆ, ਗੁਲਾਮੀ ਦੀ ਯਾਦ ਵਿੱਚ ਪਿਆ, ਤੇ ਮੁੜ ਕੇ ਪੰਜਾਬ ਨੇ ਕਦੇ ਵੀ ਚੰਗੇ ਦਿਨ ਨਹੀਂ ਦੇਖੇ। ਮਹਾਰਾਣੀ ਜਿੰਦਾ ਇਹਨਾਂ ਦੀ ਆਖਰੀ ਪਤਨੀ ਸੀ, ਪੁੱਤਰ ਮਹਾਰਾਜਾ ਦਲੀਪ ਸਿੰਘ ਉਹਨੂੰ ਲੈਣ ਲੈ ਗਏ। ਦੱਸੋ ਕਿ ਦੋ ਚੀਜ਼ਾਂ ਜਿਹੜੀਆਂ ਮੈਨੂੰ ਪਤਾ ਲੱਗੀਆਂ ਸੀਗੀਆਂ ਕਿ ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਨੇ ਮੇਰੇ ਖਿਆਲ 40 ਸਾਲ ਰਾਜ ਕੀਤਾ ਜੀ। 40 ਸਾਲ ਦੇ ਰਾਜ ਦੇ ਵਿੱਚ ਕਹਿੰਦੇ ਵੀ ਉਹਨਾਂ ਦੇ ਰਾਜ ਦੇ ਵਿੱਚ ਇੱਕ ਵੀ ਫਾਂਸੀ ਨਹੀਂ ਦਿੱਤੀ ਗਈ ਸੀ ਕਿਸੇ ਨੂੰ। ਦੂਜੀ ਗੱਲ ਇਹ ਸੀਗੀ ਕਿ ਉਹਨਾਂ ਦੇ ਰਾਜ ਵਿੱਚ ਬਾਹਰਲੇ ਮੁਲਕਾਂ, ਜਿਵੇਂ ਅਸੀਂ ਹੁਣ ਬਾਹਰਲੇ ਮੁਲਕਾਂ ਨੂੰ ਭਜਦੇ ਹਾਂ, ਸਾਰੇ ਬਾਹਰਲੇ ਮੁਲਕਾਂ ਨੂੰ ਗੋਰਿਆਂ ਕੋਲ ਭਜਦੇ ਹਾਂ, ਇੱਥੇ ਕੰਮ ਕਰਦੇ ਹਾਂ, ਉਹਨਾਂ ਦੇ ਰਾਜ ਦੇ ਵਿੱਚ ਇੱਧਰੋਂ ਮੁਲਕਾਂ ਦੇ ਵਿੱਚੋਂ ਗੋਰੇ ਬਹੁਤ ਸਾਰੇ ਉੱਧਰ ਜਾ ਕੇ ਨੌਕਰੀ ਕਰਦੇ ਸੀ। ਇੰਗਲੈਂਡ ਦੇ ਗੋਰਿਆਂ ਤੋਂ ਬਗੈਰ ਯੂਰਪ ਦੇ ਕਿੰਨੇ ਦੇਸ਼ਾਂ, ਫਰਾਂਸ, ਇਟਲੀ, ਜਰਮਨੀ, ਰਸ਼ੀਆ ਤੇ ਅਮਰੀਕਾ, ਇਹਨਾਂ ਦੇ ਉਹਨਾਂ ਦੇ ਟੋਟਲ 42 ਤਾਂ ਇਹ ਗੋਰੇ ਜਰਨੈਲ ਸਨ। ਠੀਕ ਹੈ ਜੀ, ਚਲੋ ਮਿਹਰਬਾਨੀ ਜੀ ਬਹੁਤ ਤੁਹਾਡੀ। ਦੇਖੋ ਜਿਹੜੀ ਮੈਂ ਗੱਲ ਸੋਚੀ ਕਰਨੀ ਚਾਹੁੰਦਾ, ਜਿਹੜੀ ਰਾਣੀ ਜਿੰਦਾ ਉਹਦੀ ਡੈਥ ਹੋ ਗਈ ਤੇ ਉਸ ਦੀ ਲਾਸ਼ ਨੂੰ ਲਿਜਾ ਕੇ ਨਾਸਿਕ ਜਿਹੜਾ ਮਹਾਰਾਸ਼ਟਰ ਦੇ ਸ਼ਹਿਰ ਆ ਗੋਦਾਵਰੀ ਨਦੀ ਦੇ ਕੰਢੇ, ਅੰਗਰੇਜ਼ਾਂ ਨੇ ਉੱਥੇ ਸੰਸਕਾਰ ਕਰਤਾ। ਪਰ ਸਾਡੀ ਸ਼੍ਰੋਮਣੀ ਕਮੇਟੀ ਇਹ ਨਹੀਂ ਕਰ ਸਕਦੀ ਕਿ ਉਹ ਜਗ੍ਹਾ ਦਾ ਇਤਿਹਾਸ ਦੀ ਅਸਲ ਜਾਣਕਾਰੀ ਦੇ ਰਹੇ ਸੀ, ਬਹੁਤ ਚੰਗੀ ਜਾਣਕਾਰੀ ਜਿਹੜੀ ਹੈ। ਔਰ ਜਿਹੜੀ ਗੱਲ ਅਸੀਂ ਵਾਰ ਵਾਰ ਕਰਦੇ ਹੁੰਦੇ ਹਾਂ ਕਿ ਉਹਨਾਂ ਦੇ ਰਾਜ ਵਿੱਚ ਫਾਂਸੀ ਨਹੀਂ ਹੋਈ 40 ਸਾਲ ਦੇ ਵਿੱਚ, ਦੂਜਾ ਉਹਨਾਂ ਦੇ ਰਾਜ ਵਿੱਚ ਗੋਰੇ ਬਾਹਰਲੇ ਮੁਲਕਾਂ 'ਚੋਂ ਬਹੁਤ ਸਾਰੇ, ਜਿਵੇਂ ਇਹਨਾਂ ਨੇ ਦੱਸਿਆ ਕਿ ਜਰਨੈਲ ਜਿਹੜੇ ਸੀ ਬਹੁਤ ਸਾਰੇ ਮੁਲਕਾਂ ਤੋਂ ਸੀਗੇ। ਅਤੇ ਅਸੀਂ ਇਹ ਪ੍ਰੋਗਰਾਮ ਪਹਿਲਾਂ ਕਰ ਚੁੱਕੇ, ਥੋੜ੍ਹੇ ਦਿਨ ਪਹਿਲਾਂ ਕੀਤਾ ਸੀ, ਮੈਂ ਕੰਪੈਰੀਜ਼ਨ ਕੀਤਾ ਸੀਗਾ, ਤੁਸੀਂ ਸਾਰਿਆਂ ਨੇ ਕਾਲਾਂ ਵੀ ਕੀਤੀਆਂ ਸੀਗੀਆਂ, ਕੰਪੈਰੀਜ਼ਨ ਕੀਤਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅਤੇ ਅੱਜ ਕੱਲ੍ਹ ਜਿੰਨੇ ਆਪਣੇ ਮੁੱਖ ਮੰਤਰੀ ਹੈਗੇ ਉਹਨਾਂ ਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ। ਪਰ ਅੱਜ ਆਪਾਂ ਪਾਣੀ ਦੀ ਗੱਲ ਹੀ ਕਰਾਂਗੇ ਕਿਉਂਕਿ ਪਾਣੀ ਦੀ ਕਾਫੀ ਸਮੱਸਿਆ ਚੱਲ ਰਹੀ ਹੈ, ਗਰਮੀ ਕਾਫੀ ਚੱਲ ਰਹੀ ਹੈ। ਸੋ ਫਿਲਹਾਲ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਅਸੀਂ ਪਾਣੀ ਵਾਲੇ ਪਾਸੇ ਚੱਲਾਂਗੇ। ਤੁਹਾਡੇ ਕੀ ਵਿਚਾਰ ਨੇ, ਕੀ ਹੱਲ ਹੈ? ਜ਼ਿਕਰ ਅਸੀਂ ਪਹਿਲਾਂ ਹੀ ਬਹੁਤ ਕੀਤਾ, ਪਰ ਇਹਨਾਂ ਚੀਜ਼ਾਂ ਜ਼ਿਕਰ ਕਰਦੇ ਰਹਿਣਾ ਚਾਹੀਦਾ। ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ, ਇੱਕ ਵਾਰ ਫਿਰ ਬ੍ਰੇਕ ਤੋਂ ਪਹਿਲਾਂ ਧੀਰ ਸਾਹਿਬ ਨੇ ਕਾਫੀ ਜਾਣਕਾਰੀ ਦਿੱਤੀ ਮਹਾਰਾਜਾ ਰਣਜੀਤ ਸਿੰਘ ਬਾਰੇ, ਅਤੇ ਪਰ ਹੁਣ ਆਪਾਂ ਪਾਣੀ ਦੀ ਵੀ ਮੇਰੇ ਖਿਆਲ ਅੱਜ ਗੱਲ ਕਰ ਲਈਏ। ਚੰਗੀ ਗੱਲ ਹੈ, ਪਾਣੀ ਦਾ ਪੰਜਾਬ 'ਚ ਕੀ ਹਾਲ ਹੈ, ਇੱਥੇ ਕੀ ਹਾਲ ਹੈ, ਉਹਦੀ ਅਸੀਂ ਗੱਲ ਕਰਨੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆਉਂਦੇ ਰਹੋ ਜੀ। ਸਰਦਾਰ ਗੁਰਦੀਪ ਸਿੰਘ ਜੀ, ਸੰਦਰ ਸਾਹਿਬ। ਹਾਂਜੀ, ਇੱਕ ਮਿੰਟ ਗੱਲ ਮਹਾਰਾਜਾ ਰਣਜੀਤ ਸਿੰਘ ਜੀ ਦੀ ਵਾਰ ਕਰਕੇ ਫਿਰ ਪਾਣੀ ਦੇ ਉੱਤੇ ਗੱਲ ਕਰਦੇ ਜੀ। ਮਹਾਰਾਜਾ ਰਣਜੀਤ ਸਿੰਘ ਵੱਲੋਂ ਸਰਕਾਰੀ ਮਾਮਲਾ ਉਗਰਾਉਣ ਲਈ ਨਾਜ਼ਮ ਜਾਂ ਕਾਰਦਾਰ ਮੁਕਰਰ ਕੀਤੇ ਹੋਏ ਸਨ। ਅੱਛਾ ਜੀ। ਹਾਂਜੀ, ਇਹਨਾਂ ਵਿੱਚੋਂ ਘੱਟੀ ਇਮਾਨਦਾਰ ਸਨ ਤੇ ਬਹੁਤੇ ਆਪਣਾ ਘਰ ਜ਼ਿਆਦਾ ਭਰਦੇ ਤੇ ਸ਼ਾਹੀ ਖਜ਼ਾਨਾ ਘੱਟ ਜੀ। ਪਰ ਮਹਾਰਾਜਾ ਰਣਜੀਤ ਸਿੰਘ ਨੇ ਤਕਰੀਬਨ ਸੂਹੇ ਬਹੁਤ ਛੱਡੇ ਹੋਏ ਸੀ, ਉਹਨਾਂ ਸਾਰਿਆਂ ਨੂੰ ਫੜ ਕੇ ਉਹਨਾਂ ਦਾ ਜਿੰਨਾ ਵੀ ਧਨ ਸੀ ਉਹ ਜ਼ਬਤ ਕੀਤਾ, ਉਹਨਾਂ ਨੂੰ ਜੇਲ੍ਹ ਦਿੱਤੀ, ਫਾਂਸੀ ਨਹੀਂ ਦਿੱਤੀ ਪਰ ਜੇਲ੍ਹ ਦਿੱਤੀ। ਤੇ ਉਹ ਇੱਕ ਦੇ ਘਰੋਂ ਤਾਂ ਉਸ ਜ਼ਮਾਨੇ ਦੇ ਵਿੱਚ 9.5 ਲੱਖ ਰੁਪਇਆ ਮਿਲਿਆ। ਕੱਲੇ ਕੱਲੇ ਦਾ ਮੇਰੇ ਕੋਲ ਨਾਂ ਹੈਗਾ, ਪਰ ਤੁਹਾਡੇ ਕੋਲ ਇੰਨਾ ਸਮਾਂ ਨਹੀਂ, ਆਪਾਂ ਫਿਰ ਕਿਸੇ ਦਿਨ ਜ਼ਰੂਰ ਕਰ ਲਾਂਗੇ ਜੀ, ਰੱਖ ਲਾਂਗੇ। ਹਾਂ, ਪਰ ਅੱਛਾ ਚਲੋ ਹੁਣ ਪਾਣੀ ਵਾਲੀ ਗੱਲ ਤੇ ਆਈਏ ਜੀ। ਪਾਣੀ ਦਾ ਮਸਲਾ ਕਾਫੀ ਗੰਭੀਰ ਹੈ। ਪਾਣੀ ਦਾ ਮਸਲਾ ਇਸ ਕਰਕੇ ਗੰਭੀਰ ਹੈ ਕਿ ਅਸਲ ਤੇ ਜਦੋਂ ਇਹਨੀ ਹਰੀ ਕ੍ਰਾਂਤੀ ਲਿਆਂਦੀ ਤੇ ਉਹਦੇ ਵਿੱਚ ਥੋੜੀ ਦੇਰ ਤਾਂ ਚੰਗਾ ਲੱਗਿਆ, ਪਰ ਬਾਅਦ ਚ ਝੋਨੇ ਨੇ ਬਹੁਤ ਪਾਣੀ ਚੱਕਿਆ। ਹੁਣ ਦੂਜੇ ਕੋਈ ਦਾਲਾਂ ਵੀ ਲੋਕਾਂ ਨੇ ਟਰਾਈ ਕੀਤੀ ਬਹੁਤ ਵਾਰੀ, ਦਾਲਾਂ ਦੂਲਾਂ ਬੀਜੀਆਂ ਜਾਂ ਹੋਰ, ਉਹਨਾਂ ਨੂੰ ਪਾਣੀ ਬਹੁਤ ਘੱਟ ਲੱਗਦਾ ਤੇ ਪਰ ਚੱਕਰ ਇਹ ਆ ਵੀ ਉਹਨਾਂ ਦਾ ਮੁੱਲ ਕੋਈ ਨੀ ਦਿੰਦਾ, ਉਹਨਾਂ ਨੂੰ ਕੋਈ ਭੰਡਾਰਨ। ਪਹਿਲੇ ਸਮੇਂ ਚ ਅਸੀਂ ਅਗਰ ਆਪਣੇ ਇਲਾਕੇ ਦੀ ਗੱਲ ਕਰੀਏ ਜੀ, ਮੈਂ ਜਿਹੜਾ ਜਲੰਧਰ ਦੀ ਗੱਲ ਕਰੀ, ਪਹਿਲੇ ਸਮੇਂ ਦੇ ਵਿੱਚ
ਜਿੱਧਰ ਦੇਖੋ ਬਹੁਤ ਦਾਲਾਂ ਸਬਜ਼ੀਆਂ ਮਟਰ ਮੂੰਗੀ ਦੀ ਦਾਲ ਮੂੰਗੀ ਬੜੀ ਬੜਾ ਕੁਛ ਹੁੰਦਾ ਸੀ ਲੱਗੀਆਂ ਹੁੰਦੀਆਂ ਸੀ ਅੱਜ ਕੱਲ੍ਹ ਕਿਤੇ ਵੀ ਨਹੀਂ ਦਿਸਦੀ ਕੋਈ। ਮੈਂ ਕਿਹਾ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਸਮਾਂ ਐਸਾ ਸੀ ਮੈਨੂੰ ਯਾਦ ਆ ਅਸੀਂ 9ਵੀਂ 10ਵੀਂ ਪੜ੍ਹਦੇ ਸੀ ਉਦੋਂ ਮਟਰ ਹੀ ਮਟਰ ਔਰ ਮਟਰ ਹੀ ਮਟਰ ਦੁਨੀਆ ਇੰਨੀ ਅਮੀਰ ਹੋਵੇ ਚੋਂ ਪੰਜਾਂ ਛੇ ਸਾਲਾਂ 'ਚ ਹੀ ਮਟਰਾਂ ਦੇ ਸਿਰ ਤੇ ਬਿਲਕੁਲ ਮਟਰਾਂ ਨੂੰ ਪੁੱਛਣ ਹੀ ਹਟ ਗਏ ਲੋ ਕੋਈ ਉਹਦਾ ਭੋਗ ਵੀ ਨਹੀਂ ਚੱਕਦਾ ਸੀ ਮਟਰਾਂ ਦਾ ਫੇਰ ਤਾਂ ਜੀ। ਅੱਛਾ ਇਹਦਾ ਫਿਰ ਹੁਣ ਕੀ ਲੱਗਦਾ ਸੀ ਕੈਲੀਫੋਰਨੀਆ ਤੁਸੀਂ ਇੱਧਰ ਵੀ ਸੁਣਿਆ ਹੋਣਾ ਅਮਰੀਕਾ ਦੇ ਵਿੱਚ ਵੀ ਕਾਫੀ ਸਮੱਸਿਆ ਆ ਰਹੀ ਪਾਣੀ ਦੀ। ਸਿੱਧੂ ਸਾਹਿਬ ਤਾਂ ਕਹਿੰਦੇ ਆ ਕਿ ਤੁਸੀਂ ਕੋਲਡ ਸਟੋਰ ਬਣਾਓ ਕਿਸਾਨਾਂ ਲਈ ਜ਼ਿਆਦਾ ਤੋਂ ਜ਼ਿਆਦਾ ਤਾਂ ਕਿ ਉੱਥੇ ਆਪਣਾ ਭੰਡਾਰਨ ਰੱਖਣ ਪਰ ਉਹਨਾਂ ਦੀ ਚੱਲ ਨਹੀਂ ਰਹੀ। ਮੈਂ ਤਾਂ ਕਹਿੰਦਾ ਇੱਕ ਵਾਰ ਆਉਣ ਇੱਕ ਵਾਰ ਉਹਨਾਂ ਦਾ ਵੀ ਜਲਵਾ ਦੇਖ ਲਈਏ ਵੀ ਕੀ ਕਰਦੇ ਆ ਸਿਰਫ ਬੋਲਦੇ ਹੀ ਆ ਜਾਂ ਕਰਦੇ ਵੀ ਆ ਚਾਹੀਦਾ ਜੇ ਅਸੀਂ ਉਹਨਾਂ ਨੂੰ ਲਿਆਵਾਂਗੇ ਤਾਂ ਸਹੀ ਪਤਾ ਲੱਗੂ ਨਾ ਉਹ ਕੀ ਕਰਦੇ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਚਲੋ ਦੇਖਦੇ ਜੀ ਬਹੁਤ ਮਿਹਰਬਾਨੀ। ਹਾਂਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਇੱਕ ਮਿੰਟ ਮਾੜਾ ਹੋਲਡ ਰੱਖਿਓ ਮਨਜੀਤ ਸਿੰਘ ਜੀ ਮੈਂ ਕਾਲ ਹੋਲਡ ਕਰ ਲਵਾਂ ਜਿਹੜਾ ਜੀ ਮਨਜੀਤ ਸਿੰਘ ਜੀ ਪਾਣੀ ਹੁੰਦਾ 50 ਫੁੱਟ ਜੀ ਤੇ ਜਦੋਂ ਅੱਜ ਕੱਲ ਬਰਸਾਤਾਂ ਆ ਜਾਂਦੀਆਂ 10-12 ਫੁੱਟ ਉੱਪਰ ਆ ਜਾਂਦਾ ਸੀ। ਬਰਸਾਤਾਂ ਨੂੰ ਪਾਣੀ ਖੂਹਾਂ ਤੋਂ ਬਾਹਰ ਆਉਂਦਾ ਜੀ ਪਾਣੀ ਬਚ ਜਾਊਗਾ ਜੇ ਨਹੀਂ ਹਟੇ ਤਾਂ ਹੋਰ 5-7 ਸਾਲਾਂ ਨੂੰ ਇੱਥੇ ਮੁੱਲ ਦਾ ਪਾਣੀ 2025 ਦੀ ਪਹਿਲਾਂ ਆਏ ਸੀ ਅੰਕੜੇ ਪਹਿਲਾਂ ਕਾਫੀ ਦੇਰ ਪਹਿਲਾਂ 2025 ਦਾ ਅੰਕੜੇ ਆਇਆ ਸੀ 2025 ਦੀ ਸਮੱਸਿਆ ਆ ਸਕਦੀ ਹੈ ਪੰਜਾਬ 'ਚ। ਝੋਨੇ ਦੇ ਕਿਲੋ ਵਾਸਤੇ ਪਤਾ ਨੀ ਕਿੰਨੇ ਹਜ਼ਾਰ ਲੀਟਰ ਪਾਣੀ ਲੱਗ ਜਾਂਦਾ ਕਿੰਨੇ ਜੇ ਅਸੀਂ ਉਹਨੂੰ ਪਾਣੀ ਨੂੰ 5-10 ਰੁਪਏ ਲੀਟਰ ਵੀ ਲਾਈਏ ਤਾਂ ਕਿਤੇ ਦੀ ਕਿਤੇ ਗੱਲ ਪਹੁੰਚ ਗਈ। ਚਲੋ ਬਹੁਤ ਮਿਹਰਬਾਨੀ ਤੁਹਾਡੀ ਮਨਜੀਤ ਸਿੰਘ ਜੀ ਬਹੁਤ ਮਿਹਰਬਾਨੀ ਸਮਾਂ ਫਟਾਫਟ ਲੰਘੀ ਜਾਂਦਾ ਕਾਲਾਂ ਵੀ ਕਾਫੀ ਨੇ। ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਆਉਂਦੇ ਰਹੋ ਖਰਾਣਾ ਸਾਹਿਬ। ਪਾਣੀ ਜਿਹੜਾ ਨਾ ਜਗੀ ਜੀ ਇਹ ਜਿਹੜਾ ਹੈਗਾ ਕਿ ਇਹ ਜਲ ਹੀ ਜੀਵਨ ਹੈ ਇਹ ਕਿਹਾ ਜਾਂਦਾ ਜੀ। ਪੁਰਾਣੀ ਜਿਹੜੀ ਸਭਿਅਤਾ ਵਸੀ ਉੱਥੇ ਵਸੀ ਜਿੱਥੇ ਵੱਡੇ ਵੱਡੇ ਜਿਹੜੇ ਸ਼ਹਿਰ ਵਸੇ ਨੇ ਨਾ ਉਹਨਾਂ ਦੇ ਕਿਨਾਰੇ ਪੀਣ ਵਾਸਤੇ ਸਾਫ਼ ਪਾਣੀ ਹੈਗਾ ਸੀ ਸ਼ੁੱਧ ਪਾਣੀ ਸੀ ਜੀ। ਤੇ ਹੁਣ ਅਸੀਂ ਪਾਣੀ ਕੀ ਕਹਿੰਦੇ ਨੇ ਉਹਨੂੰ ਗੰਦਾ ਕਰ ਲਿਆ ਛੱਪੜ ਪਿੰਡਾਂ ਦੇ ਵਿੱਚੋਂ ਗਾਇਬ ਹੋ ਰਹੇ ਨੇ। ਹੈ ਹੀ ਨੀ ਜੀ ਹੁਣ ਤਾਂ ਪਿੰਡਾਂ ਚ ਹੈ ਨੀ। ਹਾਂ ਤੇ ਫਿਰ ਜੇ ਛੱਪੜ ਗਾਇਬ ਹੋ ਗਏ ਜੇ ਪਾਣੀ ਨਹੀਂ ਹੋਏਗਾ ਉਹਦੇ ਨਾਲ ਵਾਟਰ ਹਾਰਵੈਸਟ ਸਟੋਰ ਹੁੰਦਾ ਸੀ ਜ਼ਮੀਨ 'ਚ ਪਾਣੀ ਜਾਂਦਾ ਸੀ। ਹੁਣ ਜਿਹੜੀਆਂ ਬਿਲਡਿੰਗ ਸਰਕਾਰ ਕਰ ਰਹੀ ਹੈ ਕਿ ਜਿਹੜੀ ਬਿਲਡਿੰਗ ਨਵੀਂ ਉਹਦੇ ਪਾਸ ਕਰ ਰਹੇ ਨੇ ਨਾ ਉਹ ਕਹਿੰਦੇ ਤੁਸੀਂ ਵਾਟਰ ਹਾਰਵੈਸਟਿੰਗ ਜਿਹੜਾ ਪਾਣੀ ਤੁਹਾਡੀ ਛੱਤ ਦੇ ਉੱਤੇ ਆ ਰਿਹਾ ਉਹ ਤੁਸੀਂ ਜ਼ਮੀਨ 'ਚ ਪਾਉਣਾ ਉਹ ਨਹੀਂ ਤਾਂ ਪਲੈਨ ਨਹੀਂ ਅਪਰੂਵ ਕਰਦੇ। ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਵਧੀਆ। ਹੁਣ ਤਾਂ ਦੇਖੋ ਗੱਲ ਇਹ ਆ ਕਿ ਸਰਕਾਰਾਂ ਜਿਹੜੀਆਂ ਨੇ ਇਹਦੇ 'ਤੇ ਜਿਹੜਾ ਹੈਗਾ ਇਹ ਕੱਗਾਂ ਨੂੰ ਜਿਹਨਾਂ ਨੇ ਸਾਫ਼ ਕਰਨਾ ਕਰੋੜਾਂ ਰੁਪਏ ਖਰਚ ਕਰਤੇ ਕਿ ਕੱਗਾਂ ਸਾਫ਼ ਹੋਈ
ਬਿਲਕੁਲ ਜੀ ਬਿਲਕੁਲ, ਚਲੋ ਮਿਹਰਬਾਨੀ ਜੀ। ਤੇ ਕੱਲ ਦਾ ਜਿਹੜਾ ਆਪਣਾ ਨਾਲ ਇੱਕ ਮੈਂ ਖਾ ਲੂ ਮਹਾਰਾਜ ਰਣਜੀਤ ਸਿੰਘ ਵਾਸਤੇ ਕਹਿਣਾ ਚਾਹਾਂਗਾ ਜੀ, ਕਿਉਂਕਿ ਉਹਨਾਂ ਨੇ ਆਪਣੀ ਆਰਮੀ ਨੂੰ ਇੰਪਰੂਵ ਕਰਨ ਵਾਸਤੇ ਬਾਹਰੋਂ ਜਨਰਲ ਜਿਹੜੇ ਸੀ ਨੈਪੋਲੀਅਨ ਦੇ ਫਰਾਂ ਉੱਥੋਂ ਉਹਨਾਂ ਨੇ ਅਪਲਾਈ ਕੀਤੇ ਜੀ। ਪਰ ਇੱਕ ਚੀਜ਼ ਜਿਹੜੀ ਡੋਗਰਿਆਂ ਨੇ ਸਾਡੀ ਸਿੱਖਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਸ ਤੋਂ ਬਾਅਦ ਅੱਗੇ ਫਰਦਰ ਰਾਜ ਨਾ ਹੋਣ ਕਰਕੇ ਅੰਗਰੇਜ਼ਾਂ ਨਾਲ ਜਿਹੜੀ ਸਾਡੀ ਸਾਜਿਸ਼ ਕੀਤੀ ਉਹ ਮੇਰਾ ਖਿਆਲ ਸਾਡੀ ਹਿਸਟਰੀ ਦੇ ਵਿੱਚ ਨਾ ਤੇ ਅਸੀਂ ਵਿਚਾਰਦੇ ਹਾਂ ਕਦੀ ਤੇ ਨਾ ਕਦੀ ਸੋਚਦੇ ਹਾਂ। ਤੇ ਇਸ ਤੇ ਮੈਂ ਰੇਡੀਓ ਤੁਹਾਡੇ ਜਸ ਪੰਜਾਬੀ ਦੇ ਸਰੋਤਿਆਂ ਨੂੰ ਕਹਾਂਗਾ ਕਿ ਬਈ ਇਸ ਤੇ ਵੀ ਅਸੀਂ ਵਿਚਾਰਾਂਗੇ ਡੋਗਰਿਆਂ ਨਾਲ ਸਾਡੇ ਨਾਲ ਕੀ ਕੀਤੀ। ਹੁਣ ਡੋਗਰਿਆਂ ਦੇ ਭੇਸ ਦੇ ਵਿੱਚ ਹੁਣ ਕਿਹੜੇ ਬੰਦੇ ਨੇ ਜਿਹੜੇ ਸਾਡੀ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਕਰ ਰਹੇ ਨੇ? ਪਤਾ ਹੀ ਹੈ ਜੀ, ਬਹੁਤ ਮਿਹਰਬਾਨੀ ਖਾਨ ਸਾਹਿਬ, ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਨਾਲ ਦਾ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰਾਂਗੇ ਹੋਰ ਕਾਲਾਂ ਲਈ, ਕਾਲਾਂ ਬਹੁਤ ਸਾਰੀਆਂ ਤੁਹਾਡੀਆਂ ਆਈਆਂ ਹੋਈਆਂ ਨੇ, ਬਹੁਤ ਸਾਰੇ ਸਾਡੇ ਦਰਸ਼ਕ ਵਿਚਾਰ ਪੇਸ਼ ਕਰਨਾ ਚਾਹੁੰਦੇ ਨੇ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਵਿਚਾਰ ਲੈਣ ਦੀ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ ਜੀ। ਥੋੜ੍ਹਾ ਸਮਾਂ ਹੈਗਾ, ਫਟਾਫਟ ਕਾਲਾਂ ਵਾਲੇ ਪਾਸੇ ਚੱਲਦੇ ਹਾਂ, ਜਾਣਦੇ ਤੁਹਾਡੇ ਵਿਚਾਰ ਕੀ ਨੇ ਅੱਜ ਦੇ ਇਸ ਪ੍ਰੋਗਰਾਮ ਬਾਰੇ ਜੀ। ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਜੀ। ਹਾਂਜੀ ਸਤਿ ਸ਼੍ਰੀ ਅਕਾਲ ਦੇਖੀ ਜੀ। ਜੀ ਜੀ ਹਾਂ, ਸਿੰਧ ਸਾਹਿਬ ਮਿਰਖਲ। ਹਾਂਜੀ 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 ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਥੋੜ੍ਹਾ ਹੀ ਸਮਾਂ ਆਪਣੇ ਕੋਲ। ਹਾਂਜੀ, ਸਮਾਂ ਤਾਂ ਮੈਂ ਬਸ ਬਹੁਤ ਸ਼ੋਰਟ 'ਤੇ ਗੱਲ ਮੁਕਾ ਦੇਣੀ ਹੈ ਕਿ ਜਿਸ ਤਰ੍ਹਾਂ ਪਾਣੀ ਦੀ ਤੁਸੀਂ ਦੱਸਿਆ ਸ਼ੋਰਟੇਜ ਹੋਏਗੀ, ਉਹ ਮੋਸਟ ਡੈਫੀਨੇਟ ਹੈਗਾ ਜੀ। ਉਹਦਾ ਇੱਕ ਕਾਰਨ ਸੀ ਜਿਹੜੇ ਅਸੀਂ ਪੰਜਾਬ 'ਚ ਸਫੈਦੇ ਲਾਉਣੇ ਸ਼ੁਰੂ ਕੀਤੇ ਜੀ, ਉਹਨੇ ਪਾਣੀ ਜ਼ਮੀਨ ਦਾ ਬਹੁਤ ਜ਼ਿਆਦਾ ਖਿੱਚਿਆ। ਅੱਜ ਦਾ ਰੋਡ ਤੇ ਮੇਨ ਰੋਡਾਂ ਦੇ ਕਾਫੀ ਸਫੈਦੇ ਬਹੁਤ ਲੱਗੇ ਹੁੰਦੇ ਸੀ ਜਿਹੜੀਆਂ ਸੜਕਾਂ ਦੇ ਉੱਪਰ ਸਰਕਾਰਾਂ ਨੇ, ਕਦੇ ਪਿੰਡਾਂ ਦੇ ਪਿੰਡਾਂ ਦੇ ਖੇਤਾਂ ਦੇ ਵਿੱਚ ਵੀ ਲੱਗੇ ਹੁੰਦੇ ਸੀ। ਸਫੈਦੇ ਦਾ ਕਾਰੋਬਾਰ ਸੀ, ਸਫੈਦੇ ਨੂੰ ਬਹੁਤ ਵੱਡੇ ਪੱਧਰ ਤੇ ਇੱਕ ਬਿਜ਼ਨਸ ਵੀ ਬਣਾਇਆ ਸੀ, ਮਹਿੰਗੇ ਵਿਕਦੇ ਸੀ। ਉਹਨੇ ਪੰਜਾਬ ਦੇ ਪਾਣੀਆਂ ਦਾ ਸੱਤਿਆਨਾਸ਼ ਕੀਤਾ ਜੀ ਜੀ। ਤੇ ਹੱਲ ਕੀ ਹੈ ਜੀ ਥਿੰਦ ਸਾਹਿਬ? ਹੱਲ ਹੈਗਾ ਵਾਟਰ ਕੰਜ਼ਰਵੇਸ਼ਨ, ਜਿਹੜੀ ਕਿ ਅੱਜ ਖਡੂਰ ਸਾਹਿਬ ਤੇ ਸ਼ੁਰੂ ਹੋ ਚੁੱਕੀ ਆ। ਅੱਛਾ ਜੀ, ਕੀ ਹੈ ਉਹ ਥੋੜਾ ਜਿਹਾ ਕਰ ਦਿਓ ਕਲੀਅਰ ਤਾਂ ਬਹੁਤ ਵਧੀਆ। ਵਾਟਰ ਕੰਜ਼ਰਵੇਸ਼ਨ ਮਤਲਬ ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਗੌਰਮੈਂਟ ਨੇ ਇੱਕ ਲਾਅ ਪਾਸ ਕਰਤਾ ਕਿ ਤੁਸੀਂ ਕੋਈ ਵੀ ਨਵੀਂ ਬਿਲਡਿੰਗ ਬਣਾਓਗੇ ਨਾ, ਜਿਹੜਾ ਬਰਸਾਤ ਦਾ ਪਾਣੀ ਆ ਤੁਹਾਡੀ ਬਿਲਡਿੰਗ ਦੇ ਉੱਪਰ ਜਿੰਨਾ ਵੀ ਡਿੱਗਦਾ ਉਹ ਜ਼ਮੀਨ ਦੇ ਵਿੱਚ ਜਾਣਾ ਚਾਹੀਦਾ। ਹਾਂ, ਤੁਹਾਡੇ ਕੋਲ ਸਟੋਰ ਹੋਣਾ ਚਾਹੀਦਾ। ਹਾਂਜੀ, ਅਦਰਵਾਈਜ਼ ਤੁਹਾਨੂੰ ਆਕੂਪੈਂਸੀ ਨਹੀਂ ਮਿਲੇਗੀ, ਉੱਥੇ ਰਹਿਣ ਦੀ ਤੁਹਾਨੂੰ ਸਰਟੀਫਿਕੇਟ ਨਹੀਂ ਮਿਲੇਗਾ। ਬਹੁਤ ਚੰਗੀ ਗੱਲ, ਬਹੁਤ ਚੰਗੀ ਗੱਲ ਹੈ ਜੀ, ਬਹੁਤ ਚੰਗੀ। ਇਹ ਮਹਾਰਾਸ਼ਟਰ ਨੇ ਸ਼ੁਰੂ ਕਰਤਾ ਸੀ ਅੱਜ ਤੋਂ ਕਾਫੀ ਅਰਸਾ ਪਹਿਲੇ। ਵਾਹ ਜੀ ਵਾਹ, ਠੀਕ ਹੈ ਜੀ। ਆਪਣੇ ਇੱਧਰ ਅਸੀਂ ਤੁਸੀਂ ਮੈਂ ਥਾਂ ਤੁਸੀਂ ਕੈਲੀਫੋਰਨੀਆ ਦੇ, ਉਹ ਤਾਂ ਕੈਲੀਫੋਰਨੀਆ ਦੇ ਵਿੱਚ ਵੀ ਇਹ ਚੀਜ਼ਾਂ ਹੈਗੀਆਂ ਨੇ ਬਹੁਤ ਵੱਡੇ ਪੱਧਰ 'ਤੇ। ਹਾਂਜੀ, ਪੰਜਾਬ 'ਚ ਸ਼ੁਰੂ ਕੀਤਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੇ। ਅੱਛਾ ਜੀ। ਹਾਂ, ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਜਿਹੜੀ ਵਾਟਰ ਕੰਜ਼ਰਵੇਸ਼ਨ ਹੈ ਜ਼ਮੀਨ 'ਤੇ ਪਾਣੀ ਪਾਉਣਾ ਸ਼ੁਰੂ ਕਰਤਾ, ਉੱਥੇ ਤੋਂ ਲੈਵਲ ਜਿਹੜਾ ਦੂਸਰੇ ਡਿਸਟ੍ਰਿਕਟ ਦੇ ਲੈਵਲ ਨਾਲੋਂ ਬੈਟਰ ਆ, ਅੱਜ ਕਦੇ ਵੀ ਜਿਹਨੂੰ ਨੋਟ ਕਰ ਲਓ। ਬਹੁਤ ਵਧੀਆ ਸੁਝਾਅ ਜੀ, ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਦੇ ਲੀਡਰਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਈਏ ਵੀ ਭਾਈ ਜਿਹੜੀ ਵੀ ਸਰਕਾਰ ਅੱਗੇ ਆਉਂਦੀ ਤਾਂ ਇਹੋ ਜਿਹਾ ਜ਼ਰੂਰ ਕੁਛ ਕਰੋ। ਬਹੁਤ ਮਿਹਰਬਾਨੀ ਸਾਹਿਬ, ਥੈਂਕ ਯੂ, ਥੈਂਕ ਯੂ ਮਾਨੀ ਜੀ। ਪ੍ਰੋਗਰਾਮ ਦਾ ਸਮਾਂ ਖਤਮ ਹੈ, ਪਰ ਕੱਲ੍ਹਾਂ ਹਜੇ ਹੈਗੀਆਂ ਸੀ ਇਸ ਟੋਪਿਕ 'ਤੇ, ਸਾਡੇ ਦਰਸ਼ਕ ਵਿਚਾਰ ਪੇਸ਼ ਕਰਨਾ ਚਾਹੁੰਦੇ ਸੀ। ਚਲੋ, ਇਹ ਤਾਂ ਐਸੇ ਵਿਸ਼ੇ ਨੇ ਜਿਹੜੇ ਅਸੀਂ ਕਦੇ ਵੀ ਰੱਖ ਸਕਦੇ ਹਾਂ, ਜਦੋਂ ਮਰਜ਼ੀ ਰੱਖ ਸਕਦੇ ਹਾਂ, ਕਿਉਂਕਿ ਇਹ ਸਾਡੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ। ਪਾਣੀ ਇੱਕ ਸਾਡੀ ਜ਼ਿੰਦਗੀ ਹੈ, ਪਾਣੀ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਔਰ ਪਿੱਛੇ ਜੇ ਮੈਂ ਅੰਕੜੇ ਸਾਂਝੇ ਕੀਤੇ ਸੀਗੇ, ਸਭ ਤੋਂ ਵੱਧ ਵੇਸਟੇਜ ਪਾਣੀ ਦੀ ਭਾਰਤ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੁੰਦੀ, 70% ਪਾਣੀ ਪੰਜਾਬ ਦੇ ਵਿੱਚ ਵੇਸਟ ਹੁੰਦਾ ਜਿਹੜਾ ਘਰਾਂ ਦੇ ਵਿੱਚ ਅਸੀਂ ਗੱਲ ਕਰਦੇ ਹਾਂ। ਸੋ ਇਹ ਫਿਰ ਕਦੇ ਗੱਲ ਰੱਖਾਂਗੇ ਵੀ ਹੋਰ ਅਸੀਂ ਕੀ ਕਰ ਸਕਦੇ ਹਾਂ। ਬਾਹਲੇ ਲੋਕਾਂ ਨੂੰ, ਕਈ ਨੂੰ ਆਦਤ ਤਾਂ ਵੀ ਨਹਾਉਂਦੇ ਹੋਏ ਪਾਣੀ ਖੁੱਲ੍ਹਾ ਛੱਡ ਦੇਣਾ, ਤਾਂ ਆਪ ਗਾਣੇ ਗਾਉਣ ਲੱਗ ਪੈਣਾ, ਤਾਂ ਕਈ ਬੁਰਸ਼ ਕਰਨ ਲੱਗੇ ਟੂਟੀਆਂ ਖੁੱਲ੍ਹੀਆਂ ਛੱਡ ਕੇ, ਅਤੇ ਫਿਰ ਇੱਧਰ ਉੱਧਰ ਆਪਣੇ ਬਾਕੀ ਕੰਮ ਨਿਬੇੜ ਕੇ, ਅਤੇ ਫਿਰ ਟੂਟੀ ਦੇ ਵਾਲੇ ਹੁੰਦੇ ਬੁਰਸ਼ ਬੁਰਸ਼ ਕਰਦੇ, ਹੱਥ ਧੋਣਾ ਸ਼ੁਰੂ ਕਰਦੇ ਆ। ਉਹ ਕਈ ਚੀਜ਼ਾਂ ਨੇ, ਸੋ ਕਿਵੇਂ ਬਚਾ ਸਕਦੇ ਅਸੀਂ? ਕੈਲੀਫੋਰਨੀਆ ਦੀ ਖਾਸ ਤੌਰ 'ਤੇ ਗੱਲ ਕਰੀਏ, ਅਮਰੀਕਾ ਦੀ ਗੱਲ ਕਰੀਏ, ਇੱਥੇ ਵੀ ਸਾਡੀ ਇਹ ਜ਼ਰੂਰਤ ਹੈ ਬਹੁਤ ਵੱਡੀ, ਸਾਨੂੰ ਇਹ ਚੀਜ਼ ਸੋਚਣ ਦੀ ਲੋੜ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਏਗਾ। ਈਮੇਲ ਕਰ ਸਕਦੇ ਹੋ jaggi@jasbroadcasting.com ਜਾਂ ਫਿਰ info@jasbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ, ਮੇਰਾ ਸੈੱਲ ਨੰਬਰ ਸਭ ਕੋਲ ਆ, 2094503333 ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।